ट्रेनिंग कार्स बसेस फॉक्स ट्रक कमर्शियल ट्रैक्टर ट्रेलर भी चलाने सिखाए जाते ने। इथे ना सिर्फ पंजाबी हिंदी अंग्रेजी उर्दू ते स्पेनिश विच गलबात करन दी सहूलत है सगो रहायश दा भी प्रबंध है। अज ही संपर्क करो सनी नु 540-656-09-85 ते। ओए मेरे वीर मैनू बस एक गल दस दे भी आ जेड़ी तू ट्रैवलिंग करदा ते ओदे तो बाद फ्रेश रहना एदा राज की है? एदा राज है अर्लिंगटन फ्यूल स्टॉप। अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते जिथे तुहानू फ्री कॉफी फ्री फैक्स सर्विस फ्री ट्रक पार्किंग रोटी ठेका लॉन्ड्री शावर ते ट्रकां दा होर भी सामान आसानी नाल मिलेगा। हुणे कॉल करो 360-652-6066 यानी 360-652-6066। ए दो लोकेशनां तो सेवावां प्रदान करदे ने। सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स। फोन नंबर 661-797-3454। ओ यार की सुपने देखे सी कनेडा आने तो पहला ओ सुपने पूरे करने आ ता ड्रीम लाइनर एक्सप्रेस वाले नु कॉल कर। जी हाँ, ड्रीमलाइनर एक्सप्रेस कंपनी कैलगरी अल्बर्टा कनाडा जिन्हां नूं साफ सुथरे रिकॉर्ड ते 2 साला तजर्बे वाले ड्राइवर्स दी लोड़ है। इन्हां कोल कैलगरी अल्बर्टा तो कैलिफोर्निया ते एरिजोना दे सिद्धे रन है। इन्हां कोल ड्राई ते रीफर लोड भी है। होम रिटर्न विद इन 5 डेज बाई वीकली ते चंगी तनखा दिंदे आ। और हाँ, सिंगल ते टीम्स दोनों नूं हायर करदे ने। वधेरे जानकारी लई कॉल 403-404-9501। Dreamliner Express Company, Calgary, Alberta, Canada. ट्रकिंग वाले वीरो ध्यान नाल सुनो, ट्रक जिद्दां दा भी चलाउंदे हो मैनुअल जां ऑटोमैटिक क्विक ट्रक ल्यूब चेते आही ना रखियो। ट्रक दी बढ़िया सर्विस लई क्विक ट्रक ल्यूब। लो जी तीजी लोकेशन भी खोलती है, एग्जिट 579 फ्रॉम हाईवे 401 इन नापनी। आहो जी, कोई अपॉइंटमेंट नहीं, ड्राइव थ्रू फैसिलिटी, एग्जिट 579 फ्रॉम हाईवे 401 इन नापनी। क्विक ट्रक ल्यूब द वन स्टॉप शॉप 519-622-0660 या quicktrucklube.com। QTL, because we care. प्रोग्राम शमादान दे विच तुहाडा स्वागत है। गुरचरण सिंह सेखों कहिंदे ने कि जी जेकर तुहानू अमरीका दे विच इमीग्रेशन असिस्टेंस चाहीदी है तां कहिंदे मेरे नाल 510-200-9988 ते एक वारी कॉल जरूर कर लो। 510-299-88 ये कहिंदे एक वारी जदों कॉल करोगे तां तुहाडियां जिन्नियां भी कोई क्वायरीज ने सिटीजनशिप वर्क परमिट फैमिली पटीशन OCI कार्ड इंडियन पासपोर्ट या कोर्ट फाइलिंग करनी है किसी तरह की भी तो कहिंदे तुहानू वधिया सलाह दित्ती जाऊगी। अकाल ट्रक एंड ट्रेलर जो 82 रेनम ड्राइव फार्मर रोड विनी पैग ते इत्थे तुहानू खुली पार्किंग वाश क्विक ट्रक ल्यूब दे नाल DOT सेफ्टी तो इलावा सैमी ते ट्रेलर का सारा काम किया जाता। बलतेज सिंह पनेसर होर नाल 204-459-2000 ते कॉल कर सकते हो। मेरे नाल सरदार बख्तौर सिंह ढिल्लोरी जुड़ गए ने। ढिल्लो साहब सत श्री अकाल जी। सत श्री अकाल जी। ढिल्लो साहब, काले दौर का भूत जिउंदा है किते ना किते दिखाई दिंदा है जी। हुण कहिंदे एक थानेदार नूं दिखाई दिता है जी। की बनया जी थानेदार? थानेदार नूं 10 साल दी कैद ते 20,000 रुपए दा जुर्माना कीता जी CBI कोर्ट मोहाली जी। और इत्थे दी जिहड़ी जज साहब है बीबा हरिंदर कौर सिद्धू जी, उन्होंने ये सजा सुनाई है। ते थानेदार नूं आपां कह सकदे थानेदार नहीं, हो इंस्पैक्टर बन के रिटायर हो गया सी, उहदा नां अमरीक सिंह जी। उहदे नाल इक सहदोशी होर सी जिहदा नां सी बसन सिंह। बसन सिंह दे खिलाफ भी यह परचा दर्ज होया सी, चार्जशीट दायर हुई सी जी। लेकिन दौराने सुनवाई बसंत सिंह की मौत हो गई सी ते कल्ला रह गया सी। अच्छा जी। जे आपां देखी तां ज्यादा भूमिका जिहड़ी है वह बसंत सिंह दी। मामला है कुछ इस तरह है कि ब्यास थाने की पुलिस ने गुरविंदर सिंह नां दे एक मुंडे नूं 24 जुलाई 1992 नूं खत्म करता सी। ਉਹਨੂੰ ਕਤਲ ਕਰਤਾ ਸੀ ਤੇ ਕਤਲ ਕਰਨ ਤੋਂ ਬਾਅਦ ਇਹ ਗੱਲ ਕਹਿ ਦਿੱਤੀ ਸੀ ਕਿ ਇਹ ਫਾਈਲ ਬੰਦ ਹੈ, ਇਹਦਾ ਮਾਮਲਾ ਹੈ ਨਹੀਂ ਜੀ। ਉਹ ਤੋਂ ਪਹਿਲਾਂ 2 ਦਿਨ ਉਹਦੇ ਬਾਪ ਨੂੰ ਗ੍ਰਿਫਤਾਰ ਕੀਤਾ ਸੀ। ਉਹਦੇ ਬਾਪ ਦਾ ਨਾਮ ਸੀ ਸਰਦਾਰ ਚੰਨਣ ਸਿੰਘ ਤੇ ਉਹਦੇ ਬਾਪ ਨੂੰ ਗ੍ਰਿਫਤਾਰ ਕਰਕੇ ਉਹਨੂੰ ਟੌਰਚਰ ਕੀਤਾ ਕਾਫੀ ਸਾਰਾ। ਟੌਰਚਰ ਦੇ ਦੌਰਾਨ ਤੁਹਾਨੂੰ ਪਤਾ ਵੀ ਉਸ ਕਾਲੇ ਦੌਰ ਦੇ ਵਿੱਚ ਬੱਚਿਆਂ ਨੂੰ ਲੁਕੋ ਕੇ ਰੱਖਦੇ ਸੀ, ਮਾਪੇ ਕਈ ਵਾਰੀ ਅੱਗੇ ਪਿੱਛੇ ਕਰ ਦਿੰਦੇ ਸੀ ਜੀ।
ਲੇਕਿਨ ਜਦੋਂ ਬੰਦਾ ਡਾਢਿਆਂ ਦੇ ਵਸ ਪੈ ਜਾਂਦਾ ਤਸ਼ੱਦਦ ਜਾਂ ਆਪਾਂ ਕਹਿ ਦਈਏ ਪੇਂਜੇ ਜਿਵੇਂ ਰੂਹੀ ਪੇਂਜੇ ਦੇ ਉੱਤੇ ਚੜ੍ਹਦੀ ਹੈ ਬੰਦਾ ਇਸ ਤਰ੍ਹਾਂ ਚੜ੍ਹਦਾ ਦਰਿੰਦਿਆਂ ਦੇ ਸਿਕੰਜੇ ਤੇ ਤੇ ਉਦੋਂ ਵੱਡੇ ਤੋਂ ਵੱਡੇ ਬੰਦੇ ਟੁੱਟ ਜਾਂਦੇ ਹੈ। ਸੰਭਾਵਨਾ ਇਹ ਵੀ ਬਣਦੀ ਹੈ ਕਿ ਜਦੋਂ ਬਾਪ ਨੂੰ ਟੋਰਚਰ ਕੀਤਾ ਜਾਂਦਾ ਸੀ ਤੇ ਬਾਪ ਨੇ ਦੱਸਦਾ ਹੋਵੇ ਕਿ ਮੇਰਾ ਮੁੰਡਾ ਤਾਂ ਮੇਰੇ ਦੂਜੇ ਬੇਟੇ ਕੋਲੇ ਜਿਹੜਾ ਜਲੰਧਰ ਨੌਕਰੀ ਕਰਦਾ ਸੀ ਉਹਦੇ ਕੋਲੇ ਰਹਿੰਦਾ, ਫਿਰ ਉਹਨੂੰ ਚੁੱਕ ਲੈਂਦਾ ਜੀ। ਚੁੱਕ ਕੇ ਲਿਆ ਕੇ ਸਾਰਾ ਕੁਛ ਬਾਪ ਦੇ ਸਾਹਮਣੇ ਕੀਤਾ, ਬਾਪ ਦੇ ਸਾਹਮਣੇ ਉਸ ਮੁੰਡੇ ਨੂੰ ਟੋਰਚਰ ਕੀਤਾ। ਮਤਲਬ ਜੇ ਆਪਾਂ ਉਹਦਾ ਚਸ਼ਮਦੀਦ ਗਵਾਹ ਦੇਖੀ ਤਾਂ ਬਾਪ ਸੀ ਜੀ, ਜਿਹਦੇ ਸਾਹਮਣੇ ਨੂੰ ਗੈਰ ਕਾਨੂੰਨੀ ਕਸਟਡੀ ਦੇ ਵਿੱਚ ਰੱਖਿਆ ਗਿਆ। ਹਾਂਜੀ, ਇਹ ਜਦੋਂ ਮਾਮਲਾ ਖਤਮ ਕਰਤਾ ਜੀ, ਉਹ ਤੋਂ ਬਾਅਦ ਫਿਰ ਜਿਹੜੀ ਖਾਲੜਾ ਮਿਸ਼ਨ ਕਮੇਟੀ ਹੈ, ਖਾਲੜਾ ਮਿਸ਼ਨ ਕਮੇਟੀ ਵਾਲਿਆਂ ਨੇ ਇਸ ਕੇਸ ਨੂੰ ਆਪਣੇ ਹੱਥ ਵਿੱਚ ਲਿਆ ਜੀ। ਮਦਦ ਉਹਨਾਂ ਨੇ ਕੀਤੀ, ਸਾਰੀ ਦੀ ਸਾਰੀ ਪੈਰਵਾਈ ਉਹਨਾਂ ਨੇ ਕੀਤੀ, ਪਰ ਕਿਉਂਕਿ ਤੁਹਾਨੂੰ ਪਤਾ ਵੀ ਜਿਹੜੀ ਪਟੀਸ਼ਨ ਦਾਇਰ ਕਰਨੀ ਪੈਂਦੀ ਹੈ, ਪਟੀਸ਼ਨ ਤਾਂ ਵਿਕਟਿਮ ਹੀ ਦਾਇਰ ਕਰ ਸਕਦਾ ਨਾ ਜੀ। ਬਿਲਕੁਲ ਬਿਲਕੁਲ, ਦੂਜੇ ਮਾਮਲੇ ਜਿਸੇ ਪਬਲਿਕ ਇੰਟਰਸਟ ਲਿਟੀਗੇਸ਼ਨ ਆਪਾਂ ਪਾ ਦਿੰਦੇ ਹਾਂ, ਪਰ ਜੇ ਕਿਸੇ ਇਹੋ ਜਿਹੇ ਬੰਦੇ ਦੇ ਜਿਹਦਾ ਕਤਲ ਹੋਇਆ ਹੋਵੇ ਤੇ ਉਹਦੇ ਵਾਰਸ ਹੋਣ ਤੇ ਵਾਰਸ ਪੈਰਵੀ ਕਰਨੀ ਚਾਹੁੰਦੇ ਹੋਣ, ਤਾਂ ਫਿਰ ਮਤਲਬ ਵਾਰਸਾਂ ਨਾਲੋਂ ਵੱਧ ਕੋਈ ਬੰਦਾ ਹੋਰ ਪਟੀਸ਼ਨਰ ਵਧੀਆ ਹੋ ਨਹੀਂ ਸਕਦਾ ਜੀ। ਇਹ ਖਾਲਸਾ ਮਿਸ਼ਨ ਕਮੇਟੀ ਵਾਲਿਆਂ ਨੇ ਉਹਦੇ ਮੁੰਡੇ ਦੇ ਜਿਹੜਾ ਗੁਰਵਿੰਦਰ ਸਿੰਘ ਜੀ ਦੇ ਵਾਰਸਾਂ ਤੋਂ ਪਟੀਸ਼ਨ ਪਵਾਤੀ। ਪਟੀਸ਼ਨ ਹਾਈ ਕੋਰਟ ਗਈ ਤੇ ਫਿਰ ਹਾਈ ਕੋਰਟ ਨੇ ਵੀ ਇਸ ਮਾਮਲੇ ਦੀ ਕੀਤੀ ਸੁਣਵਾਈ ਜੀ। ਸੁਣਵਾਈ ਕਰਨ ਤੋਂ ਬਾਅਦ ਅਦਾਲਤ ਇਸ ਸਿੱਟੇ ਤੇ ਪਹੁੰਚੀ ਕਿ ਇਹ ਜਿਹੜਾ ਕੇਸ ਹੈ ਇਹ CBI ਦੇ ਫਿੱਟ ਹੈ। ਅੱਛਾ ਜੀ, ਇਹਦੀ ਜਾਂਚ CBI ਨੂੰ ਦਿੱਤੀ ਜਾਵੇ। ਜਾਂਚ ਫਿਰ CBI ਦੇ ਸਪੁਰਦ ਕੀਤੀ। CBI ਨੇ ਕੇਸ ਰਜਿਸਟਰ ਕੀਤਾ ਜੀ IPC ਦੀ ਧਾਰਾ 342 ਜੀ, ਗੈਰ ਕਾਨੂੰਨੀ ਹਿਰਾਸਤ ਕਹਿੰਦੇ ਆ, 364 ਕਿਸੇ ਬੰਦੇ ਨੂੰ ਅਗਵਾ ਕਰਨਾ, 302 ਕਿਸੇ ਬੰਦੇ ਨੂੰ ਮਾਰਨਾ ਤੇ 34 ਦਾ ਮਤਲਬ ਹੈ ਜਦੋਂ ਕਈ ਜਣੇ ਰਲ ਕੇ ਇੱਕੋ ਜੁਰਮ ਕਰ ਜੀ। ਇਹਦੇ ਤਹਿਤ ਉਹਨਾਂ ਨੇ ਮੁਕੱਦਮਾ ਦਰਜ ਕਰਤਾ ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਚਾਰਜਸ਼ੀਟ ਦਾਇਰ ਕੀਤੀ। ਬਹੁਤ ਪਕਾਈ ਕੀਤੀ ਪਰਿਵਾਰ ਨੇ, ਇਹਨਾਂ ਦਾ ਚਲਾਨ ਹੋ ਗਿਆ। ਚਲਾਨ ਹੋਣ ਤੋਂ ਬਾਅਦ ਕੱਲ ਫੈਸਲਾ ਆਇਆ। ਅੱਛਾ ਜੀ, ਇਹਦੇ ਵਿੱਚ ਕਿਉਂਕਿ ਬਸੰਤ ਸਿੰਘ ਮਰ ਚੁੱਕਾ ਸੀ, ਉਹਦਾ ਮਾਮਲਾ ਜਦੋਂ ਮਰ ਗਿਆ ਖਤਮ ਹੋ ਗਿਆ, ਲੇਕਿਨ ਜਿਹੜਾ ਅਮਰੀਕ ਸਿੰਘ ਹੈ ਉਹ 10 ਸਾਲ ਦੀ ਕੈਦ ਤੇ 20,000 ਰੁਪਇਆ ਜੁਰਮਾਨਾ ਕਰਤਾ। ਅੱਛਾ ਜੀ, ਉਹਦਾ ਦਾਨੇ ਵਾਲੀ ਸਾਹਿਬ ਤੇ ਇਹਦੇ ਵਿੱਚ 2 ਸਵਾਲ ਉੱਤੇ ਹੈ। ਇਹ ਠੀਕ ਹੈ ਕਿ ਮਾਮਲਾ ਮੁੱਕ ਗਿਆ, ਖਤਮ ਹੋ ਗਿਆ ਜੀ, ਲੇਕਿਨ ਜਿਹੜੇ 2 ਸਵਾਲ ਹੈ ਉਹ ਜਵਾਬ ਮੰਗਦੇ ਹੈ, ਔਰ ਉਹ ਜਵਾਬ ਦੇਣਾ ਸਿਸਟਮ ਨੇ ਜੀ, ਉਹ ਜਵਾਬ ਦੇਣਾ ਲੋਕਾਂ ਨੇ, ਸਮਾਜ ਨੇ ਜਵਾਬ ਦੇਣਾ। ਪਹਿਲੀ ਗੱਲ ਤਾਂ ਇਹ ਕਿ ਜਿਹੜਾ ਮੁਕੱਦਮਾ ਚੱਲਦਾ ਸੀ ਜੀ, ਉਹ ਮੁਕੱਦਮਾ 1995 ਦੇ ਵਿੱਚ ਮੁੰਡੇ ਨੂੰ ਇਹਨੂੰ ਕਤਲ ਕੀਤਾ, ਖਤਮ ਕੀਤਾ, ਫਿਰ ਇਹਦੀ ਪਟੀਸ਼ਨ ਦਾਇਰ ਹੋਈ 95 ਦੇ ਵਿੱਚ, ਇਹਦਾ ਜਿਹੜਾ ਹੈਗਾ CBI ਨੂੰ ਮਾਮਲਾ ਸਪੁਰਦ ਹੁੰਦਾ ਜੀ, ਤੇ 95 ਤੋਂ ਲੈ ਕੇ ਹੁਣ ਤੱਕ 2021 ਹੈ, 21 ਆ ਗਿਆ, 16 ਸਾਲ ਮਾਮਲਾ ਸੁਣਵਾਈ ਚ ਫਿਰਦਾ ਰਿਹਾ। ਦੱਸੋ ਜੇ ਸੁਣਵਾਈ ਵਕਤ ਸਿਰ ਹੋਈ ਹੁੰਦੀ ਤੇ ਫਿਰ ਨਤੀਜਾ ਕੀ ਹੋਣਾ ਸੀ? ਬਿਲਕੁਲ, ਫਿਰ ਨਤੀਜਾ ਇਹ ਹੋਣਾ ਸੀ ਕਿ ਜਿਹੜੇ ਬਸਨ ਸਿੰਘ ਨੇ ਮੁੰਡੇ ਨੂੰ ਇਹ ਕੰਮ ਕੀਤਾ ਸੀ, ਉਹ ਬਸਨ ਸਿੰਘ ਦੀ ਵੀ ਫਿਰ ਬੰਝਲੀ ਬਣੀ ਹੁੰਦੀ, ਤੇ ਮਰਨ ਤੋਂ ਪਹਿਲਾਂ ਬਸਨ ਸਿੰਘ ਨੂੰ ਪਤਾ ਲੱਗਦਾ ਕਿ ਕਿਸੇ ਬਗਾਨੇ ਪੁੱਤ ਨੂੰ ਚੱਕ ਕੇ ਮਾਰਨ ਦਾ, ਨਿਰਦੋਸ਼ ਨੂੰ ਕਿਵੇਂ ਮਾਰਨ ਦਾ ਕੀ ਹੁੰਦਾ ਕੀ। ਹਾਂ, ਉਹਦੇ ਨਾਲ ਅਗਲੀ ਗੱਲ ਫਿਰ ਇਹ ਆਉਣੀ ਸੀ ਕਿ ਜਦੋਂ ਬਸਨ ਸਿੰਘ ਲੇਲੜੀਆਂ ਕੱਢਦਾ, ਹਵਾਲਾ ਚੁੰਦਾ, ਜੇਲ੍ਹ ਚ ਹੁੰਦਾ, ਔਰ ਬੁਢਾਪੇ ਦੇ ਵਿੱਚ ਅੱਡੀਆਂ ਰਗੜਦਾ, ਉਹਦੇ ਪੁੱਤ ਪੋਤੇ ਤੇ ਉਹਦੀ ਵਾਈਫ ਉਹਦੀਆਂ ਨੂੰਹਾਂ ਦੀ ਧੀਆਂ ਉਹਦੀ ਮੁਲਾਕਾਤ ਕਰਨ ਜਾਂਦੀਆਂ ਜੀ, ਤੇ ਫਿਰ ਉਹਨਾਂ ਨੇ ਲੋਕਾਂ ਨੂੰ ਸਿੱਖਿਆ ਦੇਣੀ ਸੀ ਭਾਈ ਕੋਈ ਮਾੜਾ ਕੰਮ ਨਾ ਕਰੋ, ਹੋਊਗੀ ਜਿਹੜੀ ਸਾਡੇ ਬਾਪੂ ਨਾਲ ਹੋਈ ਹੈ। ਇਸ ਕਰਕੇ ਪਹਿਲੀ ਗੱਲ ਤਾਂ ਸਾਡਾ ਜਿਹੜਾ ਕ੍ਰਿਮੀਨਲ ਜੁਡੀਸ਼ੀਅਲ ਸਿਸਟਮ ਹੈ ਜਾਂ ਸਿਵਲ ਜੁਡੀਸ਼ੀਅਲ ਸਿਸਟਮ ਹੈ, ਇਹਦੇ ਵਿੱਚ ਸੁਧਾਰ ਦੀ ਲੋੜ ਹੈ, ਕਿਉਂਕਿ ਜਿਹੜੇ ਇਸ ਕਿਸਮ ਦੇ ਕੇਸ ਆ, ਖਾਸ ਕਰਕੇ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਮਾਮਲੇ ਹੈ, ਇਹਨਾਂ ਕੇਸਾਂ ਦੀ ਜਿਹੜੀ ਹੈਗੀ ਜਾਂਚ ਤੇਜ਼ੀ ਨਾਲ ਹੋਵੇ ਜੀ। ਅਸਲ ਤਾਂ ਚਾਹੀਦਾ ਕਿ ਇਹਨਾਂ ਦੀ ਖਾਤਰ ਸਪੈਸ਼ਲ ਕੋਰਟਾਂ ਬਣ ਜੀ, ਸਪੈਸ਼ਲ ਕੋਰਟਾਂ ਬਣ, ਔਰ ਇਹਦੀ ਜਿਹੜੀ ਹੈਗੀ ਆ ਫਾਸਟ ਟ੍ਰਾਇਲ ਹੋਵੇ। ਇਹਨਾਂ ਮਾਮਲਿਆਂ ਦੇ ਵਿੱਚ ਜਿੱਥੇ ਹਿਊਮਨ ਰਾਈਟਸ ਦੀ ਉਲੰਘਣਾ ਹੁੰਦੀ ਹੈ, ਉੱਥੇ ਛੇਤੀ ਤੋਂ ਛੇਤੀ ਮੁਕੱਦਮੇ ਦਾ ਫੈਸਲਾ ਹੋਵੇ ਤੇ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾਵਾਂ ਮਿਲਣ ਜੀ, ਤਾਂ ਕਿ ਜਿਹੜਾ ਬੇਦੋਸ਼ੇ ਲੋਕਾਂ ਨੂੰ ਮਾਰਿਆ ਜਾਂਦਾ ਉਹ ਮਰਨਾ ਬੰਦ ਹੋਵੇ। ਅਗਲੀ ਗੱਲ ਇਹਦੇ ਵਿੱਚ ਸਵਾਲ ਇਹ ਉੱਠਦਾ, ਜਿਹੜਾ ਸਾਡੇ ਲੋਕਾਂ ਵਾਸਤੇ ਵੀ ਹੈ ਤੇ ਸਾਡੀਆਂ ਜੋਕਾਂ ਵਾਸਤੇ ਵੀ ਹੈ ਜੀ। ਜੋਕਾਂ ਵਾਸਤੇ ਤਾਂ ਇਹ ਹੈ ਕਿ ਜਦੋਂ ਇਸ ਕਿਸਮ ਦੇ ਕਿੰਨੇ ਮੁੰਡੇ ਮਰੇ ਆ ਪੰਜਾਬ ਦੇ ਵਿੱਚ, ਕਿੰਨੇ ਮੁੰਡੇ ਮਰੇ ਆ, ਮਰ ਵੀ ਰਹੇ ਆ, ਅੱਜ ਵੀ ਮਰੀ ਜਾਂਦੇ ਜੀ, ਕਦੇ ਕਿਸੇ ਪੋਲੀਟੀਕਲ ਪਾਰਟੀ ਨੂੰ ਦੇਖਿਆ ਕਿ ਉਹਨਾਂ ਨੇ ਲੌਜੀਕਲ ਕੰਕਲੂਜਨ ਤੱਕ ਕੇਸ ਨੂੰ ਲੈ ਕੇ ਗਈਆਂ ਹੋਣ? ਨਾ,
ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਇਹੋ ਜਿਹੇ ਮਾਮਲਿਆਂ ਨੂੰ ਉਛਾਲਦੀਆਂ ਜੀ, ਉਛਾਲਣ ਤੋਂ ਬਾਅਦ ਉਹ ਵੋਟਾਂ ਹਾਸਲ ਕਰਦੀਆਂ, ਸੱਤਾ ਤੇ ਬੈਠ ਜਾਂਦੀਆਂ ਤੇ ਸੱਤਾ ਤੇ ਬੈਠਣ ਤੋਂ ਬਾਅਦ ਭੁੱਲ ਜਾਂਦੀਆਂ ਕਿ ਕੋਈ ਬੰਦਾ ਵੀ ਮਰਿਆ ਸੀ ਜਿਹਨੂੰ ਅਸੀਂ ਆਧਾਰ ਬਣਾ ਕੇ ਆਪਦੀਆਂ ਰੋਟੀਆਂ ਸੇਕੀਆਂ। ਮੈਂ ਦਾਨੇਵਾਲੀਆ ਸਾਹਿਬ, ਫਿਰ ਲੋਕ ਇਹ ਕਹਿਣਗੇ, ਸਾਡੇ ਸਰੋਤੇ ਕਹਿਣਗੇ ਕਿ ਬਾਦਲਾਂ ਤੋਂ ਬਗੈਰ ਇਹਨਾਂ ਨੂੰ ਕੁਛ ਦਿਖਦਾ ਹੀ ਨਹੀਂ ਜੀ, ਲੇਕਿਨ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਇਤਿਹਾਸ ਬਣਦੀਆਂ ਤੇ ਇਤਿਹਾਸ ਦਾ ਹਵਾਲਾ ਦੇਣਾ ਬਹੁਤ ਜ਼ਰੂਰੀ ਬਣ ਜਾਂਦਾ। ਹਾਂ, ਉਹ ਬਹੁਤ ਜ਼ਰੂਰੀ ਇਸ ਕਰਕੇ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ 1997 'ਚ ਮੁੱਖ ਮੰਤਰੀ ਬਣੇ ਹੈ ਜੀ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਜਿਹੜਾ ਹੈਗਾ ਵਾਅਦਾ ਕੀਤਾ ਸੀ, ਇੱਕ ਵਾਅਦਾ ਕੀਤਾ ਸੀ, ਇੱਕ ਜਿਹੜਾ ਹੈਗਾ ਉਹਨਾਂ ਨੂੰ ਕਿਸੇ ਦਾ ਲਿਖਤੀ ਤੌਰ ਤੇ ਵੀ ਦਿੱਤਾ ਤੇ ਜ਼ਬਾਨੀ ਤੌਰ ਤੇ ਵੀ ਜੀ, ਕਿ ਜੇ ਸਾਡੀ ਸਰਕਾਰ ਬਣ ਗਈ 1997 'ਚ ਤੇ ਜਿਹੜਾ ਕਾਲਾ ਦੌਰ ਆ, ਕਾਲਾ ਦੌਰ ਪੈਦਾ ਕਿਵੇਂ ਹੋਇਆ, ਕਿਹਨੇ ਕਰਵਾਇਆ, ਜਿਸ ਕਾਲੇ ਦੌਰ ਦੇ ਵਿੱਚ ਹਜ਼ਾਰਾਂ ਲੋਕ ਮਾਰੇ ਗਏ, ਇਹਦੀ ਅਸੀਂ ਪੜਤਾਲ ਕਰਾਵਾਂਗੇ ਔਰ ਇਹਦੇ ਲਈ ਅਸੀਂ ਇੱਕ ਕਮਿਸ਼ਨ ਬਣਾਵਾਂਗੇ ਜੀ। ਇਹ ਕਮਿਸ਼ਨ ਬਣਿਆ ਨਹੀਂ ਅੱਜ ਤੱਕ, ਨਹੀਂ ਬਣੇ। ਉਸੇ ਦੌਰ ਦੇ ਵਿੱਚ ਜਿਹੜੇ ਲੋਕ ਖਤਮ ਕੀਤੇ ਸੀ ਚੱਕ ਕੇ, ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਸਾਡੀ ਧਾਰਮਿਕ ਸ਼ਖਸੀਅਤ ਵੀ ਸੀ, ਜਿਸ ਸ਼ਖਸੀਅਤ ਦਾ ਨਾਂ ਸੀ ਜਥੇਦਾਰ ਗੁਰਦੇਵ ਸਿੰਘ ਕੌਂਕੇ, ਬਿਲਕੁਲ ਜਗਰਾਓਂ, ਜਿਹੜੇ ਅਕਾਲ ਤਖ਼ਤ ਸਾਹਿਬ ਦੇ ਐਕਟਿੰਗ ਜਥੇਦਾਰ ਸੀ। ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਨੂੰ ਕੋਹ ਕੇ ਮਾਰਿਆ ਜੀ, ਔਰ ਉਹ ਜਦੋਂ ਨਵੀਂ ਸਰਕਾਰ ਬਣ ਗਈ, ਇੱਕ ਡੈਪੂਟੇਸ਼ਨ ਮਿਲਿਆ ਜਾ ਕੇ ਬਾਦਲ ਸਾਹਿਬ ਨੂੰ, ਔਰ ਉਸ ਡੈਪੂਟੇਸ਼ਨ ਦੀ ਜਿਹੜੀ ਅਗਵਾਈ ਆ, ਬੜੀਆਂ ਵੱਡੀਆਂ ਸ਼ਖਸੀਅਤਾਂ ਕਰ ਰਹੀਆਂ ਸੀ, ਧਾਰਮਿਕ ਸ਼ਖਸੀਅਤਾਂ ਵੀ ਸੀ ਤੇ ਜੁਡੀਸ਼ੀਅਲ ਸ਼ਖਸੀਅਤਾਂ ਵੀ ਸੀ ਜੀ, ਹਿਊਮਨ ਰਾਈਟਸ ਨਾਲ ਜੁੜੀਆਂ ਹੋਈਆਂ ਆਰਗੇਨਾਈਜੇਸ਼ਨ ਤੇ ਉਹਨਾਂ ਦੇ ਕਾਰਕੁਨ ਵੀ ਸੀ। ਜਿਹੜੀਆਂ ਧਾਰਮਿਕ ਸ਼ਖਸੀਅਤਾਂ ਤਾਂ ਉਹ ਸੀ ਜਿਹੜੇ ਧਰਮ ਕਰਮ ਦੇ ਵਿੱਚ ਲੱਗੇ ਹੋਏ ਲੋਕ ਆ, ਵੱਡੇ ਵੱਡੇ ਆਗੂ ਸੀ ਸਾਡੇ, ਪੋਲੀਟੀਕਲ ਨਹੀਂ ਸੀਗੇ ਉਹ, ਵੈਸੇ ਆਗੂ ਸੀ, ਧਾਰਮਿਕ ਆਗੂ। ਔਰ ਜਿਹੜੀਆਂ ਦੂਜੀਆਂ ਸ਼ਖਸੀਅਤਾਂ ਜਿਹਨਾਂ ਨੂੰ ਮੈਂ ਜੁਡੀਸ਼ੀਅਲ ਕਹਿਣਾ, ਉਹਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਸਾਬਕਾ ਜੱਜ ਹੋ ਚੁੱਕੇ ਉਸ ਵੇਲੇ ਦੇ ਜਸਟਿਸ ਕੁਲਦੀਪ ਸਿੰਘ ਹੋਣੀ ਵੀ ਸੀ। ਅੱਛਾ ਜੀ, ਇਹ ਸਾਰੇ ਗਏ ਬਾਦਲ ਸਾਹਿਬ ਕੋਲ ਤੇ ਬਾਦਲ ਸਾਹਿਬ ਨੂੰ ਯਾਦ ਕਰਾਇਆ ਕਿ ਆਪਾਂ ਕਮਿਸ਼ਨ ਬਣਾਉਣਾ ਸੀ, ਕਮਿਸ਼ਨ ਤਾਂ ਨਹੀਂ ਬਣਾਇਆ, ਲੇਕਿਨ ਆਪਣਾ ਆਪਣਾ ਇੱਕ ਜਥੇਦਾਰ ਸਾਹਿਬ ਹੈ ਜਿਹੜਾ, ਉਹਨੂੰ ਚੱਕ ਕੇ ਖਤਮ ਕਰਤਾ ਸੀ, ਕਿਰਪਾ ਕਰਕੇ ਇਹਦੀ ਪੜਤਾਲ ਤਾਂ ਕਰਵਾ ਲਓ। ਤੇ ਬਾਦਲ ਸਾਹਿਬ ਨੇ ਬੜੀ ਮਤਲਬ ਜਿਹੜੀ ਹੈ ਖੁੱਲ੍ਹ ਦਿਲੀ ਨਾਲ ਕਿਹਾ, ਕਹਿੰਦਾ ਜੀ ਗੱਲ ਇਹ ਹੈ, ਤੁਸੀਂ ਇੰਨੇ ਲੋਕ ਆਏ ਹੋ, ਇਹੋ ਜਿਹੀ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਈਆਂ ਜੀ, ਕਿਰਪਾ ਕਰਕੇ ਮੈਨੂੰ ਤੁਸੀਂ ਹੁਣ ਆਪ ਹੀ ਦੱਸ ਦਿਓ ਕਿ ਆਪਾਂ ਇਹਦੀ ਪੜਤਾਲ ਕੀ ਤੋਂ ਕਰਵਾਈਏ। ਕਹਿੰਦੇ ਜੀ ਪਾ, ਚਲੋ ਕਰਵਾ ਦੇਣੇ ਜੀ, ਕੀ ਤੋਂ ਕਰਵਾਈ, ਉਹ ਗੱਲਾਂ ਜਿਹੀਆਂ ਕਰਨ ਲੱਗ ਗਏ ਆਪਸ ਮੈਂ, ਫਲਾਣੇ। ਉਸ ਵੇਲੇ ਉਸ ਜਿਹੜੀ ਵਫਦ ਦੇ ਵਿੱਚ ਡਾਕਟਰ ਵਨੀਤਾ ਗੁਪਤਾ ਬਠਿੰਡੇ ਦੀ ਇੱਕ ਕੁੜੀ ਹੁੰਦੀ ਸੀ ਜਿਹੜੀ ਅੱਜ ਕੱਲ੍ਹ ਅਮੈਰੀਕਾ 'ਚ ਰਹਿੰਦੀ ਹੈ। ਅੱਛਾ ਜੀ, ਡਾਕਟਰ ਵਨੀਤਾ ਗੁਪਤਾ ਦਾ ਆਪਣਾ ਜ਼ਿੰਦਗੀ ਦਾ ਇੱਕ ਬੜਾ ਤਜਰਬਾ ਸੀ, ਔਰ ਉਹਦੀ ਜਿਹੜੀ ਆਰਗੇਨਾਈਜੇਸ਼ਨ ਸੀ ਇੰਟਰਨੈ ਆਪਣਾ, ਉਹਦਾ ਮੇਰੇ ਹੁਣ ਨਾਂ ਨਿਕਲ ਗਿਆ ਦਿਮਾਗ ਦੇ ਵਿੱਚ, ਮੇਰੇ ਵੀ ਹੈ ਨਹੀਂ ਜੀ ਦਿਮਾਗ 'ਚ, ਇਨਸਾਫ ਇੰਟਰਨੈਸ਼ਨਲ। ਅੱਛਾ ਜੀ, ਉਹ ਇਨਸਾਫ ਇੰਟਰਨੈਸ਼ਨਲ ਦੇ ਪਲੇਟਫਾਰਮ ਦੇ ਥੱਲੇ ਕੰਮ ਕਰਦੀ ਹੁੰਦੀ ਸੀ, ਉਸ ਪ੍ਰਸ਼ਾਸਨ ਦੇ ਨਾਲ ਵਾਹ ਪੈਂਦਾ ਸੀ। ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਪੁਲਿਸ ਅਫਸਰ ਜਿਹੜਾ ਉਹਦੇ ਧਿਆਨ ਦੇ ਵਿੱਚ ਆਇਆ, ਤੇ ਪਤਾ ਲੱਗਿਆ ਕਿ ਇੱਕ ਬੀਪੀ ਤਿਵਾੜੀ ਹੁੰਦੇ ਸੀ IPS ਅਫਸਰ ਯੂਪੀ ਦੇ। ਅੱਛਾ ਜੀ, ਉਹ ਤਿਵਾੜੀ ਸਾਹਿਬ ਪੰਜਾਬ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ADGP ਹੁੰਦੇ ਸੀ। ਵਨੀਤਾ ਗੁਪਤਾ ਨੇ ਡਾਕਟਰ ਜਸਟਿਸ ਕੁਲਦੀਪ ਸਿੰਘ ਹੋਰਾਂ ਨੂੰ ਸਲਾਹ ਦਿੱਤੀ ਕਿ ਜੇ ਆਪਾਂ ਆਹ ਬੰਦੇ ਨੂੰ ਲਵਾ ਲਈਏ ਤਾਂ ਵਧੀਆ ਰਹੂਗਾ ਜੀ, ਔਰ ਇਹਦੇ ਤੇ ਕੋਈ ਇਲਜ਼ਾਮ ਵੀ ਨਹੀਂ ਆਊਗਾ, ਕਿਉਂਕਿ ਬਾਈ ਕਾਸਟ ਜਾਂ ਬਾਈ ਵਰਥ ਇਹ ਜਿਹੜਾ ਸਿੱਖ ਨਹੀਂ, ਇਹ ਹਿੰਦੂ ਹੈ। ਅੱਛਾ ਜੀ, ਔਰ ਇਹ ਬੰਦੇ ਨੇ ਜੇ ਪੜਤਾਲ ਕਰਤੀ, ਗੱਲ ਸਹੀ ਆ ਗਈ ਤਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕੂਗਾ ਕਿ ਜੀ ਇਹਨਾਂ ਨੂੰ ਗਲਤ ਢੰਗ ਦਾ। ਲਓ ਜੀ, ਬਾਦਲ ਸਾਹਿਬ ਨੂੰ ਕਹਿ ਦਿੱਤਾ ਤੇ ਬਾਦਲ ਸਾਹਿਬ ਨੇ ਇਨਕੁਆਇਰੀ ਲਾਤੀ, ਤਿਵਾੜੀ ਹੋਰਾਂ ਨੇ ਬਹੁਤ ਮਿਹਨਤ ਕਰਕੇ ਉਹ ਕੇਸ ਦੀ ਜਿਹੜੀ ਪੜਤਾਲ ਕੀਤੀ ਤੇ ਉਹਨਾਂ ਨੇ ਰਿਪੋਰਟ ਦਿੱਤੀ ਕਿ ਜੀ ਆਹ ਦੋਸ਼ੀ, ਇਹਨਾਂ ਦੇ ਖਿਲਾਫ਼ ਕਾਰਵਾਈ ਕੀਤੀ ਜਾਵੇ ਜੀ। ਦਾਨੇ ਵਾਲੀ ਆ ਜੀ, ਜਿਹੜੀ ਹੈਗੀ ਹੈ 5 ਸਾਲ ਤਾਂ ਉਹ ਸਰਕਾਰ 97 ਤੋਂ ਲੈ ਕੇ 2002 ਤੱਕ ਰਹੀ ਜੀ, ਤੇ 10 ਸਾਲ ਮਗਰੋਂ ਰਹੀ 7 ਤੋਂ ਲੈ ਕੇ 17 ਤੱਕ, 15 ਸਾਲ ਸਰਕਾਰ ਰਹੀ ਜੀ। ਉਸ ਸਰਕਾਰ ਦੇ ਦੌਰਾਨ ਕਿਸੇ ਨੇ ਡੱਕਾ ਤੋੜ ਕੇ ਦੂਰਾ ਨਹੀਂ ਕੀਤਾ ਕਾਂਗਰਸ ਵਾਲਿਆਂ ਤੋਂ, ਆਪਾਂ ਆਸ ਹੀ ਨਹੀਂ ਕਰ ਸਕਦੇ ਜਿਨ੍ਹਾਂ ਦੇ ਦੌਰ ਦੇ ਵਿੱਚ ਸਭ ਕੁਛ ਹੋਇਆ, ਉਹਨਾਂ ਨੇ ਤਾਂ ਕਰਨਾ ਕੀ ਸੀ, ਉਹਨਾਂ ਨੇ ਕਰਨਾ ਕੀ ਸੀ। ਤੇ ਫਿਰ ਤੁਸੀਂ ਇਹ ਵੀ ਦੇਖੋ ਕਿ ਇਸੇ ਬਦਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸਿੱਖ ਕੌਮ ਦੀ ਸੇਵਾ ਦੇ ਤੌਰ ਦੇ ਉੱਤੇ ਜੀ ਅਕਾਲ ਤਖ਼ਤ ਸਾਹਿਬ ਤੋਂ ਫਖਰੇ ਕੌਮ ਦਾ ਅਵਾਰਡ ਮਿਲਿਆ ਸੀ। ਦੂਜੀ ਗੱਲ ਜਿਹੜੀ ਮੈਂ ਲੋਕਾਂ ਵਾਲੀ ਕੀਤੀ ਸੀ, ਲੋਕਾਂ ਦੇ ਨਾਲ ਨਾਲ ਕੇ ਜਿਨ੍ਹਾਂ ਨੇ ਆਪਣੀਆਂ ਸਿਆਸੀ ਰੋਟੀਆਂ ਸਿੱਕਣੀਆਂ ਹੁੰਦੀਆਂ, ਉਹਨਾਂ ਦੇ ਸਿੱਕਣੀਆਂ ਉਹ ਮੈਂ ਕਰੂੰਗਾ ਆਮ ਪਬਲਿਕ ਦੀ ਜੀ, ਕਿ ਵੋਟਾਂ ਪਾਉਣ ਤੋਂ ਪਹਿਲਾਂ ਥੋੜਾ ਜਿਹਾ ਸੋਚ ਲਿਆ ਕਰੋ, ਉਹਨਾਂ ਦਾ ਕਿਰਦਾਰ ਦੇਖ ਲਿਆ ਕਰੋ।
ਕਿ ਇਹਨਾਂ ਲੋਕਾਂ ਦਾ ਪਿਛਲਾ ਕਿਰਦਾਰ ਕੀ ਹੈ ਤੇ ਉਹਦੇ ਆਧਾਰ ਤੇ ਹੀ ਤੁਸੀਂ ਵੋਟਾਂ ਪਾ ਕੇ ਆਪਣੇ ਠੀਕ ਨੁਮਾਇੰਦੇ ਚੁਣਿਆ ਕਰੋ। ਬਾਕੀ ਸਾਰੀਆਂ ਚੀਜ਼ਾਂ ਨੂੰ ਛੱਡ ਦਿਓ, ਘੱਟੋ ਘੱਟ ਜਿਹੜੇ ਸਾਨੂੰ ਕੰਸਟੀਟਿਊਸ਼ਨ ਨੇ ਸਾਡੇ ਰਾਈਟ ਦਿੱਤੇ ਹੋਏ, ਹਰ ਬੰਦੇ ਨੂੰ ਆਜ਼ਾਦ ਤੇ ਜਿਉਂਦਾ ਰਹਿਣ ਦੇ ਰਾਈਟ ਦਿੱਤੇ ਆ। ਜੇ ਤੁਹਾਡਾ ਜਿਉਂਦਾ ਰਹਿਣ ਦਾ ਰਾਈਟ ਖੁੱਸਦਾ ਤੇ ਇਹ ਬਹੁਤ ਵੱਡਾ ਇੱਕ ਮਤਲਬ ਬੱਜਰ ਗੁਨਾਹ ਹੈ ਜੀ। ਤੇ ਜੇ ਅਸੀਂ ਬੱਜਰ ਗੁਨਾਹ ਨੂੰ ਬਰਦਾਸ਼ਤ ਕਰਨ ਵਾਲੇ ਲੀਡਰ ਚੁਣਾਂਗੇ ਤਾਂ ਸਾਡਾ ਹਾਲ ਉਹੀ ਹੋਊਗਾ ਜਿਹੜਾ ਇਸ ਮੁੰਡੇ ਦਾ ਹੋਇਆ ਸੀ ਜੀ। ਔਰ ਅਗਲੀ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਜ਼ਿੰਦਗੀ 'ਚ ਕਈ ਵਾਰੀ ਪਹਿਲਾਂ ਵੀ ਕਰ ਚੁੱਕਿਆ ਹਾਂ ਕਿ ਜਦੋਂ ਫਿਰ ਬਾਦਲ ਸਾਹਿਬ 1997 ਦੇ ਵਿੱਚ ਸਰਕਾਰ ਬਣ ਗਈ ਤੇ ਵਿਧਾਨ ਸਭਾ ਦੇ ਵਿੱਚ CPI ਦਾ ਇੱਕ MLA ਹੁੰਦਾ ਹਰਦੇਵ ਅਰਸ਼ੀ, ਹਾਂਜੀ ਆਪ ਜਿਹੜੇ ਬਠਿੰਡੇ ਰਹਿੰਦੇ ਬੜਲਾਡੇ ਵਾਲੇ, ਹਾਂਜੀ ਹਰਦੇਵ ਅਰਸ਼ੀ ਨੇ ਸਵਾਲ ਉਠਾਤਾ ਕਿ ਬਾਦਲ ਸਾਹਿਬ ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ, ਉਸ ਵਾਅਦੇ ਦਾ ਬਣਿਆ ਕੀ? ਤੇ ਬਾਦਲ ਸਾਹਿਬ ਨੇ ਪਤਾ ਜਵਾਬ ਕੀ ਦਿੱਤਾ ਸੀ? ਕਾਕਾ ਜੀ ਰਹਿਣ ਦਿਓ, ਹੁਣ ਕਿਉਂ ਕਿਉਂ ਆਠੇ ਹੋਏ ਜ਼ਖਮ ਉਚੇੜਦੇ ਹੋ, ਰਹਿਣ ਦਿਓ, ਭੁੱਲ ਜਾਓ ਹੁਣ। ਇਹ ਮੁੱਢਲੇ ਪੜਾਅ ਦੇ ਵਿੱਚ ਹੱਲ ਕੀਤਾ ਹੁੰਦਾ ਤਾਂ ਸਮੱਸਿਆ ਇੰਨੀ ਨਹੀਂ ਸੀ ਬਦਲੀ, ਨਾ ਇੰਨਾ ਵੱਡਾ। ਬਿਲਕੁਲ, ਇਹ ਰਾਜ ਸੀ ਨਲਕਾ ਬਣ ਗਿਆ ਨਾ ਜੀ, ਜਦੋਂ ਵੋਟਾਂ ਆ ਗਈਆਂ ਤਾਂ ਉਦੋਂ ਯਾਦ ਹੈ। ਅਤੇ ਸ਼ੁਕਰ ਹੈ, ਚਲੋ ਕਹਿੰਦੇ ਫਿਰ ਜਦੋਂ ਜੱਜ ਨੇ ਫੈਸਲਾ ਸੁਣਾਇਆ ਤਾਂ ਕਹਿੰਦੇ ਫਿਰ ਲੀੜੇ ਵੀ ਗਿੱਲੇ ਕਰਤੇ। ਥੱਲੇ ਲੀੜੇ ਨੇ ਜੀ ਗਿੱਲੇ ਕੀਤੇ, ਹਾਂ ਜਦੋਂ ਪੱਤਰਕਾਰ ਤਸਵੀਰਾਂ ਖਿੱਚ ਰਹੇ ਸੀ, ਹਾਂ ਹਾਂ, ਤੇ ਉਹ ਇੰਸਪੈਕਟਰ ਦੀ ਧੀ ਜਿਹੜੀ ਹੈਗੀ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੈ, ਉਹਨਾਂ ਦੇ ਹੱਥੋਂ ਪਾਈ ਵੀ ਹੋਈ। ਅੱਛਾ, ਕਿ ਤੁਸੀਂ ਸਾਡੇ ਬੁੜੇ ਦੀਆਂ ਤਸਵੀਰਾਂ ਕਿਉਂ ਖਿੱਚਦੇ ਹੋ? ਕਹਿੰਦੇ ਵੀ ਇਹ ਕਾਰਗਿਲ ਦੀ ਜੰਗ ਜਿੱਤ ਕੇ ਆਇਆ, ਲੋਕਾਂ ਨੂੰ ਦੱਸਾਂਗੇ ਕਿ ਇਹਨੇ ਬਹੁਤ ਬਹਾਦਰੀ ਕੀਤੀ ਹੈ। ਹਾਂ ਹਾਂਜੀ ਹਾਂਜੀ ਹਾਂਜੀ। ਤੇ ਢਿੱਲੋਂ ਸਾਹਿਬ, ਕੀ ਚੰਡੀਗੜ੍ਹ ਹੀ ਰਹੇ ਹੋ? ਕਿਉਂਕਿ 72 ਘੰਟਿਆਂ ਦੇ ਵਿੱਚ ਅੱਜ ਸਵੇਰੇ 4 ਵਜੇ CM ਸਾਹਿਬ ਦਿੱਲੀਓਂ ਆਉਂਦੇ ਨੇ ਅਤੇ ਦੁਪਹਿਰੇ ਸ਼ਾਮ ਨੂੰ 4 ਵਜੇ ਦਿੱਲੀ ਨੂੰ ਫਿਰ ਚਲੇ ਜਾਂਦੇ ਨੇ। 72 ਘੰਟਿਆਂ 'ਚ 2 ਵਾਰੀ ਹਾਈ ਕਮਾਂਡ ਜਿਹੜੀ ਹੈ ਉਹਨਾਂ ਨੂੰ ਸੱਦੀ ਹੈ, ਉੱਧਰ ਕੈਪਟਨ ਨੂੰ ਵੀ ਨਸੀਹਤ ਦਿੰਦੀ ਹੈ। ਕੀ ਹੈ ਜੀ ਸਾਰੀ ਅਪਡੇਟ ਕਾਂਗਰਸ ਦੀ ਅਤੇ ਸਰਕਾਰ ਦੀ? ਦੇਖੋ, ਗੱਲ ਇੱਕ ਇਹ ਹੈ ਕਿ ਜਦੋਂ ਉਹ ਕਹਿੰਦੇ ਹੁੰਦੇ ਨੇ ਹੱਥਾਂ ਬਾਝ ਕਰਾ ਰਹੇ ਹਾਂ ਬੈਰੀ ਮਿਤਨਾ ਹੋ, ਉਹ ਤਾਂ ਬੈਰੀ ਹੁੰਦੀ ਹੈ। ਇੱਥੇ ਜੇ ਆਪਾਂ ਕਹਿ ਦਈਏ ਰਾਜਸੀ ਵਿਰੋਧੀ ਹੈ ਜਿਹੜੇ, ਜਾਂ ਰਾਜਨੀਤਿਕ ਜਿਹੜੇ ਆਕਾ ਹੈ ਜੀ, ਕਰਾ ਰਿਹਾ ਹੱਥਾਂ ਬਗੈਰ ਤਾਂ ਉਹ ਵੀ ਠੀਕ ਨਹੀਂ। ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇੱਕ ਕਮਿਸ਼ਨ ਬਣਾਇਆ ਸੀ 3 ਮੈਂਬਰੀ ਜੀ, ਜਿਹੜੀ ਉਹ 3 ਮੈਂਬਰੀ ਜਿਹਨੂੰ ਖੜ ਗਏ ਕਮੇਟੀ ਕਹਿੰਦੇ ਆ, ਮੈਂ ਉਹਨੂੰ ਕਹੂੰਗਾ, ਉਹ ਕਮਿਸ਼ਨ ਸੀ ਜੀ, ਤੇ ਉਸ ਕਮਿਸ਼ਨ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਚਾਰਜਸ਼ੀਟ ਦਾਇਰ ਕਰਤੀ। ਅੱਛਾ ਜੀ। ਕਿਹਾ 18 ਨੁਕਾਤੀ ਪ੍ਰੋਗਰਾਮ ਹੈ, ਇਹਨੂੰ ਇੰਪਲੀਮੈਂਟ ਕਰ, ਇਹਨੂੰ ਇੰਪਲੀਮੈਂਟ ਕਰਕੇ ਲੈ ਕੇ ਆ। ਉਸ ਦੌਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕੋਸ਼ਿਸ਼ ਕੀਤੀ ਸੀ ਕਿ ਮੈਂ ਕਾਂਗਰਸ ਦੀ ਹਾਈ ਕਮਾਂਡ ਹੈ ਜਿਹੜੀ ਜਿਹੜੀ ਅਮਲੀ ਹਾਈ ਕਮਾਂਡ ਹੈ ਜੀ, ਉਹ ਅਮਲੀ ਹਾਈ ਕਮਾਂਡ ਸੀ ਰਾਹੁਲ ਗਾਂਧੀ, ਮੈਂ ਉਹਨੂੰ ਮਿਲਾਂ। ਰਾਹੁਲ ਗਾਂਧੀ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ ਸੀ ਜੀ, ਉਹ ਤੋਂ ਬਾਅਦ ਅਮਰਿੰਦਰ ਸਿੰਘ ਇੱਥੇ ਆ ਗਿਆ। ਹਾਲਾਂਕਿ ਜਿਹੜਾ ਉਹਦਾ ਸਿਆਸੀ ਵਿਰੋਧੀ ਸੀ ਨਵਜੋਤ ਸਿੰਘ ਸਿੱਧੂ, ਉਹ ਜਦੋਂ ਚਾਹੁੰਦਾ ਸੀ ਰਾਹੁਲ ਗਾਂਧੀ ਕੋਲੇ ਜਾ ਸਕਦਾ ਸੀ, ਜਦੋਂ ਚਾਹੁੰਦਾ ਸੀ ਪ੍ਰਿੰਕਾ ਗਾਂਧੀ ਕੋਲੇ ਜਾ ਸਕਦਾ ਸੀ। ਪਤਾ ਉਦੋਂ ਹੀ ਲੱਗ ਗਿਆ ਸੀ ਕਿ ਹੋਣਾ ਕੀ ਹੈ ਜੀ, ਜਦੋਂ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਇਆ ਸੀ। ਤੁਹਾਡੇ ਯਾਦ ਹੋਣਾ, ਸਾਡੇ ਸਰੋਤਿਆਂ ਨੂੰ ਵੀ ਯਾਦ ਹੋਣਾ, ਤੁਸੀਂ ਕਿਹਾ ਸੀ ਮਾਮਲਾ ਮੁੱਕ ਗਿਆ, ਤੇ ਮੈਂ ਕਿਹਾ ਸੀ ਕਿ ਮਾਮਲਾ ਸ਼ੁਰੂ ਹੋਇਆ, ਪਤਾ ਨਹੀਂ ਜਾ ਕੇ ਗੱਲ ਕਿੱਥੇ ਜਾਊਗੀ, ਇਹ ਤਾਂ ਲੜਾਈ ਦੀ ਸ਼ੁਰੂਆਤ ਹੈ। ਲਓ ਜੀ 18 ਨੁਕਤੀ ਪ੍ਰੋਗਰਾਮ ਦੇਤਾ ਤੇ ਟਾਈਮ ਦੇਤਾ ਕਿ ਤੂੰ ਇੰਨੇ ਸਮੇਂ ਚ ਇਹਨੂੰ ਆਹ ਕਰਨਾ। ਉਹ ਜਿਹੋ ਜਿਹਾ ਉਹਦਾ ਸੁਭਾਅ ਹੈ, ਜਿਹੋ ਜਿਹਾ ਕੀਤਾ ਉਹਨੇ ਕੀਤਾ ਕਰਾਇਆ, ਜੇ ਕੁਛ ਕੀਤਾ ਹੁੰਦਾ ਤਾਂ ਇਹ ਮੌਕਾ ਹੀ ਕਿਉਂ ਆਉਂਦਾ। ਖੈਰ ਨਾ ਹੋਇਆ, ਫਿਰ ਉਹ ਸੋਨੀਆ ਗਾਂਧੀ ਕੋਲੇ ਜਾਂਦਾ, ਜਿਹੜਾ ਕੈਪਟਨ ਅਮਰਿੰਦਰ ਸਿੰਘ ਆਪ ਕਹਿੰਦਾ ਹੈ ਜੀ, ਕਿ ਮੈਂ ਸੋਨੀਆ ਕੋਲੇ ਗਿਆ ਤਾਂ ਉਸ ਵੇਲੇ ਜਿਹੜੇ ਹੈਗੇ ਆਪਣੇ ਰਾਵਤ ਸਾਹਿਬ ਵੀ ਮੇਰੇ ਨਾਲ ਸੀਗੇ ਬੈਠੇ ਸੀ ਜਿਹੜੇ ਪੰਜਾਬ ਦੇ ਇੰਚਾਰਜ ਆ, ਤੇ ਮੈਂ ਸੋਨੀਆ ਗਾਂਧੀ ਨੂੰ ਜਾ ਕੇ ਗੱਲ ਕਿਹਾ ਕਿ ਮੈਡਮ ਮੈਨੂੰ ਰੁਖਸਤ ਕਰ ਦਿਓ ਮੇਰੇ ਅਹੁਦੇ ਤੋਂ ਜੀ, ਮੇਰਾ ਅਸਤੀਫਾ ਲੈ ਲਓ, ਸਾਡੀ ਨਿਭਣੀ ਨਹੀਂ। ਜਿਸ ਬੰਦੇ ਨੂੰ ਤੁਸੀਂ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਇਆ ਜੀ, ਉਹ ਬੰਦਾ ਮੇਰੇ ਪ੍ਰਤੀ ਜਿਹੜੀ ਹੈ ਚੰਗੀ ਲੈਂਗੁਏਜ ਇਸਤੇਮਾਲ ਨਹੀਂ ਕਰਦਾ ਨਵਜੋਤ ਸਿੱਧੂ ਜੀ, ਮੈਂ ਉਹਦੇ ਨਾਲ ਕੰਮ ਨਹੀਂ ਕਰ ਸਕਦਾ, ਉਹ ਮੇਰੇ ਨਾਲ ਕੰਮ ਨਹੀਂ ਕਰ ਸਕਦਾ, ਤੁਸੀਂ ਉਹਨੂੰ ਬਣਾ ਦਿੱਤਾ, ਤੁਹਾਡੀ ਲੋੜ ਹੈ ਤੇ ਤੁਸੀਂ ਮੈਨੂੰ ਵਿਹਲਾ ਕਰ ਦਿਓ, ਮੈਥੋਂ ਅਸਤੀਫਾ ਲੈ ਲਓ। ਤਾਂ ਅਮਰਿੰਦਰ ਸਿੰਘ ਕਹਿੰਦਾ, ਕੱਲ ਵੀ ਉਹਨੇ ਬੜੀਆਂ ਇੰਟਰਵਿਊਜ਼ ਦੇ ਵਿੱਚ ਕਿਹਾ ਜਿਹੜੇ ਵੱਖ ਵੱਖ ਚੈਨਲਾਂ ਨਾਲ ਗੱਲ ਕਰਕੇ, ਮੈਨੂੰ ਸੋਨੀਆ ਗਾਂਧੀ ਨੇ ਇਹ ਗੱਲ ਕਹੀ ਸੀ ਕਿ ਕੈਰੀ ਆਉਣ ਅਮਰਿੰਦਰ ਜੀ, ਜੇ ਮੈਨੂੰ ਕੈਰੀ ਆਉਣ ਵਾਸਤੇ ਕਹਿ ਦਿੱਤਾ ਸੀ ਤੇ ਮੇਰੀ ਲੋੜ ਨਹੀਂ ਰਹੀ ਸੀ, ਤੇ ਕਹਿੰਦੇ ਮੈਨੂੰ ਦੁਬਾਰਾ ਫਿਰ ਕਹਿ ਦਿੰਦੀ ਵੀ ਅਮਰਿੰਦਰ ਸਿੰਘ ਜੀ ਅਸਤੀਫਾ ਦੇ ਦਿਓ, ਹਾਂ ਹਾਈ ਕਮਾਂਡ ਕਹਿ ਦਿੰਦੀ ਮੈਂ ਅਸਤੀਫਾ ਦੇ ਦਿੰਦਾ। ਪਰ ਹੋਇਆ ਇਹ ਕਿ ਰਾਤ ਦੇ ਹਨੇਰੇ ਚ ਜੀ, ਮੈਨੂੰ ਦੱਸੇ ਬਗੈਰ ਮੈਥੋਂ ਚੋਰੀ ਚੋਰੀ ਜਿਹੜਾ ਹੈਗਾ ਜੀ, ਉਹਨਾਂ ਨੇ ਰਾਤ ਨੂੰ 12:15 ਟਵੀਟ ਕਰਤਾ ਜੀ, ਟਵੀਟ ਰਾਹੀਂ ਕਹਿਤਾ ਕਿ ਕੱਲ ਨੂੰ ਸ਼ਾਮ ਦੇ 5 ਵਜੇ ਜਿਹੜੀ ਇਹ ਇੱਕ ਕਮੇਟੀ ਆਊਗੀ 3 ਮੈਂਬਰੀ ਜੀ, ਜਿਹਦੇ ਵਿੱਚ 2 ਦਰਸ਼ਕ ਹੋਣਗੇ, ਇੱਕ ਹੋਊਗਾ ਰਾਜਸਥਾਨ ਵਾਲਾ ਹਰੀਸ਼ ਚੌਧਰੀ,
ਇੱਕ ਹੋਊਗਾ ਅਜੇ ਮਾਕੜ ਲਲਿਤ ਮਾਕੜ ਦਾ ਭਤੀਜਾ ਭਤੀਜਾ ਇਹ ਇਹ ਦੋ ਇਹ ਹੋਣਗੇ ਤੇ ਤੀਜਾ ਜਿਹੜਾ ਪੰਜਾਬ ਦਾ ਇੰਚਾਰਜ ਆ ਉਹ ਹੋਊਗਾ ਜੀ ਇਹਨਾਂ ਲਈ ਪੰਜਾਬ ਦੀ ਕਾਂਗਰਸ ਨੂੰ ਹਦਾਇਤ ਕਰਤੀ ਕਿ ਸੀ ਐਲ ਪੀ ਦੀ ਮੀਟਿੰਗ ਬੁਲਾ ਲਓ ਕਾਂਗਰਸ ਲੈਜਿਸਲੇਟਿਵ ਪਾਰਟੀ ਦੀ ਭਾਵ ਸਾਰੇ ਐਮ ਐਲ ਏ ਨੂੰ ਬੁਲਾ ਲਓ ਉਹ ਕਹਿੰਦਾ ਵੀ ਮੈਨੂੰ ਸਵੇਰੇ ਪਤਾ ਲੱਗਿਆ ਜਦੋਂ ਸੁੱਤਾ ਉੱਠਿਆ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਕੇਂਦਰੀ ਲੀਡਰਸ਼ਿਪ ਨੇ ਵਿਰੋਧੀ ਧਿਰ ਦੇ ਆਗੂ ਤੋਂ ਹਟਾਇਆ ਓਹਦੇ ਵਾਸਤੇ ਕੋਈ ਮੀਟਿੰਗ ਨੀ ਕੀਤੀ ਸੀ ਕੋਈ ਵਿਧਾਇਕਾਂ ਦੀ ਰਾਏ ਨੀ ਲਈ ਸੀ ਉਹਨੂੰ ਵੀ ਇੱਕ ਟਵੀਟ ਨਾਲ ਹਟਾਇਆ ਸੀ ਜੀ ਜੀ ਤੇ ਉਦੋਂ ਕਾਂਗਰਸ ਪਾਰਟੀ ਨੇ ਇੱਕ ਮੁੱਦਾ ਬਣਾਇਆ ਸੀ ਸੈਂਟਰ ਵਾਲਿਆਂ ਨੇ ਵੀ ਅੱਛਾ ਜੀ ਕਿ ਕੇਜਰੀਵਾਲ ਨਾ ਕੇਜਰੀਵਾਲ ਨਾਲ ਦਾ ਤਾਨਾ ਸ਼ਾਹ ਬੰਦਾ ਕੋਈ ਹੈ ਨਹੀਂ ਇਹਨੇ ਲੋਕਤੰਤਰ ਦੇ ਵਿੱਚ ਇੱਕ ਟਵੀਟ ਦੇ ਰਾਹੀਂ ਆਪਣਾ ਵਿਰੋਧੀ ਧਿਰ ਦਾ ਆਗੂ ਹਟਾਤਾ ਤੇ ਮੁੜ ਕੇ ਉਹੀ ਰਾਹ ਆਪ ਅਖਤਿਆਰ ਕਰ ਲਿਆ ਕਿ ਸੀ ਐਲ ਪੀ ਦੀ ਮੀਟਿੰਗ ਜਿਹੜੀ ਆ ਟਵਿੱਟਰ ਨਾਲ ਟਵਿੱਟਰ ਨਾ ਹੋ ਗਿਆ ਤਾਂ ਬੋਫਰ ਦੀ ਬੰਦੂਕ ਹੋ ਗਈ ਅਸਤੀਫਾ ਦੇ ਦੇ ਚਾਰ ਕੁ ਵਜੇ ਅਮਰਿੰਦਰ ਸਿੰਘ ਗਿਆ ਤੇ ਗਵਰਨਰ ਨੂੰ ਅਸਤੀਫਾ ਦਿਆ ਅਸਤੀਫਾ ਦੇਣ ਤੋਂ ਬਾਅਦ ਉਹਨੇ ਆ ਕੇ ਕਹਿ ਦਿੱਤਾ ਕਿ ਮੇਰੀ ਇੰਦਰਾ ਸੋਨੀਆ ਗਾਂਧੀ ਨਾਲ ਗੱਲ ਹੋਈ ਸੀ ਤੇ ਸੋਨੀਆ ਗਾਂਧੀ ਨੇ ਮੈਨੂੰ ਕਹਿਤਾ ਸੋਰੀ ਅਮਰਿੰਦਰ ਤੇ ਮੈਂ ਅਸਤੀਫਾ ਦਿੱਤਾ ਹੁਣ ਵੇਖਣ ਵਾਲੀ ਗੱਲ ਹੈ ਕਿ ਕੈਪਟਨ ਤੋਂ ਧੱਕੇ ਨਾਲ ਜਬਰੀ ਜਾਂ ਉਹਨੂੰ ਜਲੀਲ ਕਰਕੇ ਅਸਤੀਫਾ ਲੈਣ ਦਾ ਜਿਹੜਾ ਅਮਲ ਕੀਤਾ ਗਿਆ ਸੀ ਜੀ ਉਹ ਅਮਲ ਦੀ ਸ਼ੁਰੂਆਤ ਉੱਥੋਂ ਹੁੰਦੀ ਹੈ ਜਦੋਂ ਆਪਾਂ ਕਹਿੰਦੇ ਹਾਂ ਕਿ ਉਹਨੂੰ ਵਾਰੀ ਵਾਰੀ ਬੁਲਾਇਆ ਗਿਆ ਦੋ ਤਿੰਨ ਵਾਰੀ ਮਤਲਬ ਉਹਦੀਆਂ ਪੇਸ਼ੀਆਂ ਮੰਗੀਆਂ ਗਈਆਂ ਉਹਨੂੰ ਫਿਰ ਜਿਵੇਂ ਜਵਾਕਾਂ ਨੂੰ ਆਪਾਂ ਸਕੂਲੀ ਕੰਮ ਦੇ ਦਿੰਦੇ ਟੀਚਰ ਦੇ ਦਿੰਦੇ ਹੁੰਦੇ ਵੀ ਆਹ ਹੋਮਵਰਕ ਕਰਕੇ ਆਉਣਾ ਘਰੋਂ ਨੂੰ ਕੰਮ ਦੇ ਦਾ ਵੀ ਘਰੋਂ ਕੰਮ ਕਰ ਸਾਢੇ ਚਾਰ ਸਾਲ ਤੁਸੀਂ ਚੁੱਪ ਕਰਕੇ ਬੈਠੇ ਰਹੇ ਹੁਣ ਜਦੋਂ ਆਇਆ ਨਾ ਖੀਰ ਤੇ ਮਹੀਨੇ ਛੇ ਰਹਿ ਗਏ ਉਦੋਂ ਤੁਸੀਂ ਕੰਮ ਦੇਣ ਲੱਗ ਗਏ ਉਹਦਾ ਮਤਲਬ ਅਸੀਂ ਇਹਨੂੰ ਜਲੀਲ ਕਰੋ ਆਪਣੇ ਆਪ ਭੱਜੂਗਾ ਹਾਂਜੀ ਹਾਂਜੀ ਪਰ ਉਹ ਭੱਜਿਆ ਨਾ ਜਦੋਂ ਨਾ ਭੱਜਿਆ ਤਾਂ ਫਿਰ ਜਿੱਦਾਂ ਮੀਟਿੰਗ ਹੋ ਰਹੀ ਸੀ ਮੀਟਿੰਗ ਵਾਲੇ ਦਿਨ ਸਾਰੇ ਐਮ ਐਲ ਏ ਨੂੰ ਹਦਾਇਤ ਕਰਤੀ ਕਿ ਕੋਈ ਉਹਨੂੰ ਮਿਲ ਨਾ ਜਾਵੇ ਅੱਛਾ ਜੀ ਕਿਸੇ ਨੇ ਉਹਦੀ ਗੱਲ ਨੀ ਸੁਣੀ ਕੋਈ ਉਹਨਾਂ ਸਿਰਫ ਇੱਕੋ ਇੱਕ ਮੀਟਿੰਗ ਦੇ ਵਿੱਚ ਆਉਣਾ ਇਹਦੇ ਬਾਵਜੂਦ ਵੀ 21 ਬੰਦੇ ਉਹਦੇ ਕੋਲੇ ਪਹੁੰਚ ਗਏ 7 ਵਜ਼ੀਰ ਸੀ ਤੇ 14 ਐਮ ਐਲ ਏ ਸੀ ਜੀ ਜਦੋਂ 21 ਬੰਦੇ ਪਹੁੰਚ ਗਏ ਉਹਨੇ ਕਿਹਾ ਕੋਈ ਕਹਿੰਦੇ ਕੀ ਕਰੀਏ ਉਹ ਕਹਿੰਦੇ ਮੀਟਿੰਗ ਜਾਓ ਉਹਨੇ ਉਹਨਾਂ ਨੂੰ ਮੀਟਿੰਗ ਭੇਜਤਾ ਤੇ ਆਪ ਆ ਗਿਆ ਗਵਰਨਰ ਹਾਊਸ ਚ ਅਸਤੀਫਾ ਦਿੱਤਾ ਉੱਥੇ ਆ ਕੇ ਉਹਨੇ ਆਪਦਾ ਗੁੱਬ ਗਵਾਟ ਕੱਢਤਾ ਅਗਲਾ ਗੁੱਬ ਗਵਾਟ ਫਿਰ ਉਹਨੇ ਫਿਰ ਕੱਢਤਾ ਉਹ ਪਰਸੋਂ ਹੀ ਕੱਢਿਆ ਸੀ ਪਰਸੋਂ ਨੇ ਕਹਿਤਾ ਵੀ ਜੋ ਮਰਜ਼ੀ ਹੋ ਜਾਏ ਮੈਨੂੰ ਜਿੰਨੀ ਮਰਜ਼ੀ ਆ ਕੁਰਬਾਨੀ ਕਰਨੀ ਪੈ ਜਾਏ ਤੁਸੀਂ ਕੱਲ ਮੈਨੂੰ ਕੁਰਬਾਨੀ ਦੀ ਵਿਆਖਿਆ ਵੀ ਪੁੱਛੀ ਸੀ ਵੀ ਵਿਆਖਿਆ ਕਿਹੋ ਜਿਹੀ ਹੈ ਹਾਂਜੀ ਹਾਂਜੀ ਤੇ ਮੈਂ ਕੁਰਬਾਨੀ ਕਰੂੰਗਾ ਮੈਂ ਨਵਜੋਤ ਸਿੰਘ ਨੂੰ ਮੁੱਖ ਮੰਤਰੀ ਨਹੀਂ ਬਣ ਦੇਊਂਗਾ ਇਹਦੇ ਤੇ ਫਿਰ ਜਿਹੜੀ ਹੈਗੀ ਹੈ ਇਹਨਾਂ ਦੀ ਇੱਕ ਬੀਬੀ ਹੈ ਜਿਹਦਾ ਨਾਂ ਸੁਪ੍ਰਿਆ ਜੀ ਸ੍ਰੀ ਨੇਤ ਅੱਛਾ ਜੀ ਉਹ ਸਪੋਕਸ ਪਰਸਨ ਹੈ ਤੇ ਉਹਦੇ ਨਾਂ ਤੋਂ ਐਵੇਂ ਲੱਗਦਾ ਜਿਵੇਂ ਉਹ ਦੱਖਣੀ ਭਾਰਤੀ ਹੋ ਗਈ ਤੇ ਉਹ ਕਹਿੰਦੇ ਵੀ ਉਹ ਪ੍ਰਿੰਕਾ ਗਾਂਧੀ ਦੀ ਬੜੀ ਕਰੀਬੀ ਹੈ ਜੀ ਉਹਨੇ ਕੱਲ ਫਿਰ ਇੱਕ ਬਿਆਨ ਦਿੱਤਾ ਤੇ ਉਹ ਬਿਆਨ ਤੁਸੀਂ ਥੋੜਾ ਜਿਹਾ ਧਿਆਨ ਨਾਲ ਦੇਖੋ ਕਿ ਸਿਆਸਤ ਦੇ ਵਿੱਚ ਨਫ਼ਰਤ ਸਾੜਾ ਗੁੱਸੇ ਦੀ ਕੋਈ ਥਾਂ ਨਹੀਂ ਹੁੰਦੀ ਅੱਛਾ ਜੀ ਜੇ ਅਮਰਿੰਦਰ ਸਿੰਘ ਨੇ ਅਸਤੀਫਾ ਦੇਣਾ ਹੈ ਜੇ ਉਹਨਾਂ ਨੇ ਕਾਂਗਰਸ ਛੱਡਣੀ ਹੈ ਤਾਂ ਮੈਂ ਇਹਦੇ ਬਾਰੇ ਕੀ ਕਹਿ ਸਕਦੀ ਭਾਵ ਉਸ ਵੇਲੇ ਜਦੋਂ ਕੇਂਦਰ ਦੇ ਵਿੱਚ ਇਹ ਐਕਸਰਸਾਈਜ਼ ਚੱਲਦੀ ਸੀ ਕਿ ਕੈਬਨਿਟ ਕਿਹੋ ਜਿਹੀ ਬਣਾਈ ਜਾਵੇ ਜੀ ਇੱਕ ਇਹ ਸੰਦੇਸ਼ ਦਿੱਤਾ ਅਮਰਿੰਦਰ ਸਿੰਘ ਨੂੰ ਕਿ ਅਸੀਂ ਬੇਪਰਵਾਹ ਤੇਰੀ ਮਰਜ਼ੀ ਕਰ ਲਾ ਜੇ ਛੱਡ ਕੇ ਜਾਣਾ ਤਾਂ ਚਲਾ ਜਾ ਪਰ ਉਹਦਾ ਜਿਹੜਾ ਉਹਦਾ ਜਵਾਬ ਕੈਪਟਨ ਅਮਰਿੰਦਰ ਸਿੰਘ ਨੇ ਦਿੱਤਾ ਉਹਨੇ ਆਪ ਤਾਂ ਨੀ ਦਿੱਤਾ ਆਪਾਂ ਨੂੰ ਪਤਾ ਪਹਿਲਾਂ ਵੀ ਉਹ ਆਪ ਕਿੰਨਾ ਕੁ ਦਿੰਦਾ ਹੁੰਦਾ ਹੈ ਉਹਨੇ ਫਿਰ ਆਪਣੇ ਮੀਡੀਆ ਐਡਵਾਈਜ਼ਰ ਦੇ ਜ਼ਰੀਏ ਇੱਕ ਟਵੀਟ ਕਰਾਤਾ ਉਹ ਕਹਿੰਦਾ ਹਾਂ ਠੀਕ ਹੈ ਸਿਆਸਤ ਦੇ ਵਿੱਚ ਗੁੱਸੇ ਦੀ ਸਿਆਸਤ ਦੇ ਵਿੱਚ ਸਾੜੇ ਦੀ ਨਫ਼ਰਤ ਦੀ ਕੋਈ ਥਾਂ ਨਹੀਂ ਹੁੰਦੀ ਜੀ ਜੀ ਲੇਕਿਨ ਜਲਾਲਤ ਦੀ ਵੀ ਕੋਈ ਥਾਂ ਨਹੀਂ ਹੁੰਦੀ ਬਿਲਕੁਲ ਬਿਲਕੁਲ ਹਿਊਮੀਲੇਸ਼ਨ ਦੀ ਵੀ ਕੋਈ ਥਾਂ ਨਹੀਂ ਹੁੰਦੀ ਮੁੱਦਾ ਇਹ ਹੈ ਕਿ ਤੁਸੀਂ ਕਹਿੰਦੇ ਹੋ ਮੈਂ ਸੜਦਾ ਮੈਂ ਇਹ ਕਹਿੰਦਾ ਕਿ ਮੈਨੂੰ ਹਿਊਮੀਲੇਟ ਕੀਤਾ ਜਲੀਲ ਕੀਤਾ ਤੇ ਜਲੀਲ ਕਿਹਨੇ ਕੀਤਾ ਉਸ ਪਰਿਵਾਰ ਨੇ ਕੀਤਾ ਉਹ ਬੀਬੀ ਨੇ ਨਾਲੇ ਗੱਲ ਵੀ ਕਹੀ ਸੀ ਕਿ ਕਾਂਗਰਸ ਪਾਰਟੀ ਨੇ 9.5 ਸਾਲ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ ਜੀ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਵਕਾਲਤ ਤਾਂ ਕਰਦਾ ਨਹੀਂ ਲੇਕਿਨ ਕੁਛ ਤੱਥ ਹੈ ਜਿਹੜੇ ਮੈਨੂੰ ਸਾਹਮਣੇ ਰੱਖਣੇ ਪੈਣਗੇ ਹਾਂਜੀ ਆਪਰੇਸ਼ਨ ਬਲੂ ਸਟਾਰ ਹੋਇਆ 1984 ਜੀ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਕਾਂਗਰਸ ਪਾਰਟੀ ਦੇ ਪੰਜਾਬ 'ਚ ਪੈਰ ਨਹੀਂ ਲੱਗੇ ਸੀ ਅਮਰਿੰਦਰ ਸਿੰਘ ਨੇ ਆਪਰੇਸ਼ਨ ਬਲੂ ਸਟਾਰ ਦੇ ਖਿਲਾਫ ਅਸਤੀਫਾ ਦਿੱਤਾ ਜੀ ਕਾਂਗਰਸ ਪਾਰਟੀ ਤੋਂ ਅਸਤੀਫਾ ਦਿੱਤਾ ਲੋਕ ਸਭਾ ਤੋਂ ਅਸਤੀਫਾ ਦਿੱਤਾ ਉਹ ਅਸਤੀਫਾ ਦੇ ਕੇ ਉਹਨੇ ਪੰਜਾਬ ਦੇ ਲੋਕਾਂ ਦੇ ਵਿੱਚ ਕਾਬਲਾ ਅਕਸ ਬਣਾਇਆ ਜੀ ਪ੍ਰੋ ਮਤਲਬ ਜਿਹੜਾ ਹੈਗਾ ਸਿੱਖ ਭਾਈਚਾਰੇ ਦੇ ਨਾਲ ਇੱਕ ਹਮਦਰਦੀ ਵਾਲਾ ਉਹਨੇ ਅਕਸ ਬਣਾਇਆ ਸਿੱਖ ਭਾਈਚਾਰੇ ਨੇ ਉਹਨੂੰ ਹਮਾਇਤ ਦਿੱਤੀ
ਔਰ ਉਹ ਬੰਦਾ ਕਾਫੀ ਲੰਬਾ ਸਮਾਂ ਕਦੇ ਅਕਾਲੀ ਦਲ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕਦੇ ਆਪਣਾ ਅਕਾਲੀ ਦਲ ਬਣਾ ਕੇ ਉਹ ਫਿਰਦਾ ਰਿਹਾ। ਉਦੋਂ ਤੱਕ ਤੁਹਾਡੇ ਯਾਦ ਹੋਣਾ ਕਿ ਇੰਦਰਾ ਗਾਂਧੀ ਦਾ ਕਤਲ ਹੋਣ ਤੋਂ ਬਾਅਦ ਰਾਜੀਵ ਗਾਂਧੀ ਜੀ ਦੀ ਮੌਤ ਹੋ ਗਈ ਸੀ ਜੀ ਜੀ, ਤੇ ਰਾਜੀਵ ਗਾਂਧੀ ਦੀ ਮੌਤ ਤੋਂ ਬਾਅਦ ਜਿਹੜਾ ਸੀ ਨਹਿਰੂ ਗਾਂਧੀ ਖਾਨਦਾਨ ਬਿਲਕੁਲ ਸਿਆਸਤ ਤੋਂ ਪਾਸੇ ਹੋ ਕੇ ਬਹਿ ਗਿਆ ਸੀ, ਬਹਿ ਗਿਆ ਸੀ, ਯਾਦ ਹੈ ਨਾ ਪਰ। ਹਾਂਜੀ ਹਾਂਜੀ, ਤੇ 1996-97 ਦੇ ਵਿੱਚ ਸੋਨੀਆ ਗਾਂਧੀ ਫਿਰ 96-97 ਦੇ ਵਿੱਚ ਬਣਦੀ ਹੈ ਕਾਂਗਰਸ ਦੀ ਪ੍ਰੈਜ਼ੀਡੈਂਟ। ਉਦੋਂ ਸੋਨੀਆ ਗਾਂਧੀ ਨੂੰ ਵੀ ਆਪਣੇ ਜਿਹੜੇ ਹੈਗੇ ਹੈ ਚੱਪੂਆਂ ਦੀ ਲੋੜ ਸੀ ਕਿ ਕਿਹੜੇ ਚੱਪੂਆਂ ਦੇ ਸਹਾਰੇ ਕਿਸ਼ਤੀ ਨੂੰ ਮੈਂ ਪਾਰ ਕਰਾਂ, ਮਲਾ ਮਲਾ ਹੋ ਮਲਾ ਤਾਂ ਆਪ ਹੀ ਸੀ ਨਾ, ਚੱਪੂ ਵੀ ਚਾਹੀਦੇ ਸੀ ਕਿਸ਼ਤੀ ਚਲਾਉਣ ਵਾਸਤੇ। ਉਹਨਾਂ ਚੱਪੂਆਂ ਦੇ ਵਿੱਚ ਫਿਰ ਇੱਕ ਅਮਰਿੰਦਰ ਸਿੰਘ ਵੀ ਦਿਸ ਗਿਆ ਸੀ ਕਿ ਫੈਮਿਲੀ ਫਰੈਂਡ ਹੈ, ਪੁਰਾਣਾ ਫਰੈਂਡ ਹੈ, ਪੁਰਾਣਾ ਫਰੈਂਡ ਹੈ। ਇਹ ਵੀ ਗੱਲ ਯਾਦ ਆ ਗਈ ਕਿ ਵਿਆਹ ਕਰਵਾਉਣ ਤੋਂ ਬਾਅਦ ਮੈਂ ਵੀ ਇਸੇ ਮਹਿਲ 'ਚ ਰਹੀ ਸੀ ਜਿੱਥੇ ਉਹ ਰਹਿੰਦਾ, ਜਿਸ ਮਹਿਲ ਦਾ ਉਹ ਮਾਲਕ ਹੈ। ਉਹਨੇ ਫਿਰ ਕਿਹਾ ਕਿ ਅਮਰਿੰਦਰ ਸਿੰਘ ਆ ਜਾ, ਤੇਰੀ ਕਾਂਗਰਸ ਨੂੰ ਲੋੜ ਆ, ਪਰ ਰਲ ਮਿਲ ਕੇ ਚਲੀ ਗਏ ਤੇ ਅਮਰਿੰਦਰ ਸਿੰਘ ਚਲਾ ਗਿਆ। ਬਹੁਤ ਸਾਰੇ ਕਈ ਵਾਰੀ ਸਾਡੇ ਸੱਜਣ ਗੱਲ ਕਹਿ ਦਿੰਦੇ ਆ ਜੀ ਅਮਰਿੰਦਰ ਸਿੰਘ ਫਿਰ ਕਾਂਗਰਸ ਦੇ ਵਿੱਚ ਆਇਆ ਜੀ, ਇਹ ਅਕਾਲੀ ਦਲ ਦੇ ਵਿੱਚੋਂ ਆਇਆ ਧਮਕਾਇਆ। ਜੇ ਉਹ ਅਕਾਲੀ ਦਲ ਦੇ ਵਿੱਚ ਗਿਆ ਸੀ ਜਾਂ ਉਹਨੇ ਛੱਡੀ ਸੀ ਤਾਂ ਉਸ ਵੇਲੇ ਤਾਂ ਲੋਕ ਇਹ ਵੀ ਕਹਿੰਦੇ ਰਹੇ ਕਿ ਕਾਂਗਰਸ ਪਾਰਟੀ ਦੀ ਇੱਕ ਯੁੱਧ ਨੀਤੀ ਸੀ ਕਿ ਸਿੱਖਾਂ ਦੇ ਵਿੱਚ ਸਿੱਖਾਂ ਦਾ ਲੀਡਰ ਬਣਨ ਵਾਸਤੇ ਪੰਜਾਬੀਆਂ ਦਾ ਲੀਡਰ ਵਾਸਤੇ ਉਹ ਪ੍ਰੋਟੈਸਟ ਜਾਰੀ ਕਰੇ ਜੀ, ਆਪੇ ਆਪਰੇਸ਼ਨ ਬਲੂ ਸਟਾਰਟ ਕਰਤਾ। ਜੇ ਆਪਾਂ ਉਸ ਗੱਲ ਨੂੰ ਸੱਚੀ ਵੀ ਮੰਨੀਏ ਤੇ ਆਪੇ ਉਹਨੂੰ ਬਾਹਰ ਭੇਜਤਾ, ਠੀਕ ਹੈ। ਜੇ ਉਹਨੇ ਭੱਲ ਬਣਾ ਲਈ ਉਹ 97 ਚ ਆ ਗਿਆ ਤੇ 97 ਦੇ ਵਿੱਚ ਆ ਕੇ ਜਦੋਂ ਦੀ ਕਾਂਗਰਸ ਪਾਰਟੀ ਨੂੰ ਹਾਰਾਂ ਦਾ ਸਾਹਮਣਾ ਕਰਨਾ ਪਿਆ ਗਿਆ ਸੀ ਜੀ, 97 ਤੋਂ ਬਾਅਦ 2002 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ ਔਰ ਉਸ ਕਾਂਗਰਸ ਪਾਰਟੀ ਦੀ ਸਰਕਾਰ ਤੋਂ ਹੀ UPA ਦੀ ਵਿਕਟਰੀ ਦਾ ਮੁੱਢ ਵੱਜਦਾ ਜਦੋਂ ਕਾਂਗਰਸ ਪਾਰਟੀ ਦੁਬਾਰਾ ਪਾਵਰ ਚ ਆਈ ਹੈ ਜੀ। ਉਹ ਹੁਣ ਅਮਰਿੰਦਰ ਸਿੰਘ ਨੇ ਕਿਉਂਕਿ ਜਿਹੜੀ ਉਹ ਬੀਬੀ ਕਹਿੰਦੀ ਹੈ ਜੀ, ਫਿਰ ਤੁਸੀਂ ਦੇਖ ਲਓ ਆਪਦਾ, ਤੁਹਾਨੂੰ 9.5 ਸਾਲ ਜਿਹੜਾ ਮੁੱਖ ਮੰਤਰੀ ਬਣਾ ਕੇ ਰੱਖਿਆ, ਜੇ ਤੁਸੀਂ ਮੁੱਖ ਮੰਤਰੀ ਬਣਾ ਕੇ ਰੱਖਿਆ ਉਹਨੇ ਵੀ ਕੁਛ ਕੀਤਾ। ਇਹ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਕਿਤਾਬ ਪੜ੍ਹ ਕੇ ਦੇਖ ਲਓ ਜਿਹੜੀ ਖੁਸ਼ਵੰਤ ਸਿੰਘ ਨੇ ਲਿਖੀ ਹੈ ਪੀਪਲਜ਼ ਮਹਾਰਾਜਾ ਜੀ ਜੀ, ਉਹਦੇ ਵਿੱਚ ਵੀ ਜ਼ਿਕਰ ਆਉਂਦਾ ਵੀ ਕਿਵੇਂ ਸੰਤ ਜਰਨੈਲ ਸਿੰਘ ਢਿੰਡਰਾਂ ਵਾਲਿਆਂ ਨੂੰ ਮਿਲਣ ਵਾਸਤੇ ਰਾਤ ਦੇ ਹਨੇਰੇ ਦੇ ਵਿੱਚ ਰੋਡੇ ਪਿੰਡ ਦੇ ਵਿੱਚ ਵੀ ਪਹੁੰਚਿਆ ਸੀ ਕੈਪਟਨ ਅਮਰਿੰਦਰ ਸਿੰਘ। ਇਹ ਸਰਦਾਰ ਜਗਤਾਰ ਸਿੰਘ ਦੀ ਕਿਤਾਬ ਦੇ ਵਿੱਚ ਵੀ ਸ਼ਾਇਦ ਉਹਦਾ ਜ਼ਿਕਰ ਹੋਵੇ ਜੀ ਜੀ। ਤੇ ਨਾਲ ਉਹਨੇ ਨਾਲ ਕੌਣ ਸੀ ਉਹਦੇ, ਹੋਰ ਕੋਈ ਨਹੀਂ ਸੀ, ਗਨਮੈਨ ਕੋਈ ਨਹੀਂ ਸੀ, ਭਰਾ ਸੀ ਉਹਦਾ ਮਾਲਵਿੰਦਰ ਸਿੰਘ ਜੀ। ਚਲੋ ਗੱਲ ਹੈ ਵੀ ਕਿਸੇ ਨੇ ਜ਼ਿੰਦਗੀ ਚੰਗਾ ਕੀਤਾ ਮਾੜਾ ਕੀਤਾ, ਲੇਕਿਨ ਇੱਕ ਜਿਹੜੀ ਹੈਗੀ ਹੈ ਸ਼ਿਸ਼ਟਾਚਾਰ ਹੁੰਦਾ, ਇੱਕ ਤਹਿਜੀਬ ਹੁੰਦੀ ਹੈ, ਜਿਸ ਬੇਤਹਿਜ਼ੀਬੀ ਦੇ ਨਾਲ ਉਸ ਬੰਦੇ ਨੂੰ ਲਾਂਭੇ ਕੀਤਾ ਗਿਆ ਤੇ ਉਹਦਾ ਪ੍ਰਤੀਕਰਮ ਫਿਰ ਹੋਣਾ ਹੀ ਸੀ ਜੀ। ਹੁਣ ਉਹਦੇ ਜਿਹੜੀ ਅਗਲੀ ਗੱਲ ਆ ਗਈ, ਅਗਲਾ ਫਸ ਗਿਆ ਪੇਚਾ। ਹਾਂਜੀ, ਅਮਰਿੰਦਰ ਸਿੰਘ ਨੇ ਕਹਿੰਦਾ ਸੀ ਕਿ ਮੈਂ ਤਾਂ ਰਹਿਣਾ ਨਹੀਂ, ਜਿਹੜੇ ਹਾਲਾਤ ਤੋਂ ਗੱਲ ਬਣਦੀ ਨਹੀਂ, ਤੇ ਜਿਵੇਂ ਮੈਂ ਕੱਲ ਕੁਰਬਾਨੀ ਦੀ ਵਿਆਖਿਆ ਕੀਤੀ ਸੀ, ਉਹ ਆਪਣਾ ਛੱਡਣ ਨੂੰ ਤਿਆਰ ਹੋ ਚਾਹੁੰਦਾ ਕਿ ਤੁਸੀਂ ਮੈਨੂੰ ਸ਼ਹੀਦ ਕਰੋ, ਮੈਨੂੰ ਕੱਢੋ ਕੱਢੋ, ਹਾਂ ਹਾਂ, ਤੁਸੀਂ ਮੈਨੂੰ ਕੱਢੋ। ਅੱਜ ਵੀ ਉਹਦਾ ਬਿਆਨ ਆ ਗਿਆ ਸ਼ਾਇਦ ਤੁਹਾਡੀ ਨਿਗਾਹ 'ਚ, ਉਹਨੇ ਕਹਿ ਦਿੱਤਾ ਕਿ ਨਵਜੋਤ ਸਿੱਧੂ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੈ, ਮੈਨੂੰ ਕੱਢ ਦੇਵੇ। ਉਹ ਕਹਿੰਦਾ ਵੀ ਮੈਨੂੰ ਕੱਢਣ ਉਹ ਚਾਹੁੰਦੇ ਵੀ ਇਹ ਛੱਡ ਗਏ। ਉਹ ਕਹਿੰਦਾ ਕੋਈ ਗੱਲ ਨੀ, ਉਡੀਕੋ, ਅਕਤੂਬਰ ਦੇ ਅੱਧ ਤੱਕ ਅੜੀਕ ਲੋ ਵੀ ਬਣੂਗਾ ਕੀ। ਹੁਣ ਜਿਹੜੀ ਉਹਨੇ ਜਿਹੜਾ ਝੰਡਾ ਚੱਕਿਆ ਵੈਸੇ, ਉਹ ਝੰਡੇ ਤੋਂ ਡਰ ਵੀ ਲੱਗਦਾ ਜੀ ਜੀ, ਉਹ ਝੰਡੇ ਦਾ ਡਰ ਇਹ ਲੱਗਦਾ ਕਿ ਤੁਸੀਂ ਇਹ ਦੇਖੋ, ਸੋਮਵਾਰ ਨੂੰ ਆਪਣੀ ਸਹੁੰ ਚੁੱਕੀ ਹੈ ਤੇ ਸੋਮਵਾਰ ਨੂੰ ਹੀ ਆਪਣੇ ਜਿਹੜੇ ਹੈਗੇ ਆ ਪ੍ਰਧਾਨ ਜੀ ਨਵਜੋਤ ਸਿੰਘ ਸਿੱਧੂ, ਚੰਨੀ ਸਾਹਿਬ, ਦੋਨੇ ਡਿਪਟੀ ਮੁੱਖ ਮੰਤਰੀ, ਉਹ ਇੱਕ ਚਾਰਟਰ ਦੇ ਜਹਾਜ਼ ਦੇ ਰਾਹੀਂ ਦਿੱਲੀ ਪਹੁੰਚਦੇ ਹੈ, ਬਿਲਕੁਲ, ਫਿਰ ਉਹ ਵਾਪਸ ਆਉਂਦੇ ਹੈ, ਉਦੋਂ ਬਾਅਦ ਉਹਨਾਂ ਨੂੰ ਦੁਬਾਰਾ ਫਿਰ ਸੱਦਿਆ ਜਾਂਦਾ, ਫਿਰ ਜਾਂਦੇ ਆ, ਸਿੱਧੂ ਸਾਹਿਬ ਨੂੰ ਨਹੀਂ ਸੀ ਸੱਦਿਆ। ਰਾਤ 4 ਘੰਟੇ ਕਹਿੰਦੇ ਜੀ, ਰਾਤ ਦੇ 2 ਵਜੇ ਤੱਕ ਮੀਟਿੰਗ ਹੁੰਦੀ ਰਹਿੰਦੀ ਰਹੀ ਹੈ, ਸਾਰਾ ਕੁਛ ਹੋ ਗਿਆ ਜੀ। ਤੜਕੇ 4 ਵਜੇ ਉੱਠਿਆ ਵਿਚਾਰਾ ਚੰਨੀ, ਮਤਲਬ ਹੈ ਵੀ ਚਲੋ ਮੁੱਖ ਮੰਤਰੀ ਉਹਨੇ ਕੰਮ ਵੀ ਕਰਨਾ, ਉਹ ਚੰਡੀਗੜ੍ਹ ਨੂੰ ਆਉਂਦਾ, ਫਿਰ ਲੱਗਦਾ ਇਹ ਸੀ ਕਿ ਦੁਪਹਿਰੋਂ ਬਾਅਦ 2-4 ਵਜੇ ਨੂੰ ਸਹੁੰ ਚੁਕਾ ਦੇਣਗੇ ਜਿਹੜਾ ਨਵਾਂ ਮੰਤਰੀ ਮੰਡਲ ਬਣਨਾ ਹੈ, ਤੇ ਹੁਣ ਉਹਨੂੰ ਫਿਰ ਸੱਦ ਲਿਆ, ਕਹਿੰਦੇ ਮੁੜਿਆ ਆ ਜਾ ਆ ਜਾ ਆ ਜਾ, ਉਹ ਜਿਵੇਂ ਜਵਾਕਾਂ ਜਵਾਕਾਂ ਨੂੰ ਆਪਾਂ ਕਹਿੰਦੇ ਹੁੰਦੇ ਹੱਥ ਮਾਰਦੇ ਨੇ ਵੀ ਆ ਜਾ ਮੁੜਿਆ ਮੁੜਿਆ ਜੇ ਸਰ, ਉਹ ਹੁਣ ਕਹਿੰਦੇ ਜੀ ਰਾਹੁਲ ਗਾਂਧੀ ਨੇ ਫਿਰ ਸੱਦ ਲਿਆ ਤੇ ਸੱਦਿਆ, ਨਾਲ ਨਵਜੋਤ ਸਿੰਘ ਸਿੱਧੂ ਵੀ ਹੈ, ਉਹ ਸੱਦ ਕੇ ਹੁਣ ਉਹਦੇ ਨਾਲ ਫਿਰ ਰਾਇ ਮਸ਼ਵਰਾ ਕਰਨੇ ਜੀ। ਅਸਲ ਦੇ ਵਿੱਚ ਹੁਣ ਡਰ ਇਹ ਪੈਦਾ ਹੋ ਗਿਆ ਵੀ ਸਰਕਾਰ ਚੱਲੂ ਤੇ ਕਿੰਨਾ ਚਿਰ ਚੱਲੂ, ਜੇ ਅਸੀਂ ਮਤਲਬ ਆਹੀ ਕੁਛ ਕਰਦੇ ਰਹੇ ਤਾਂ ਜਿਹੜਾ ਅਮਰਿੰਦਰ ਚੁੱਪ ਕੀਤਾ ਬੈਠਾ ਤੇ ਧਮਕੀਆਂ ਵੀ ਮਾਰੀ ਜਾਂਦਾ ਨਾਲ, ਛੱਡਦਾ ਵੀ ਹੈ ਨੀ, ਕਿਤੇ ਇਹ ਨਾ ਹੋਵੇ ਕਿ ਉਹ ਸਾਰੀ ਆਪੋਜੀਸ਼ਨ ਦੇ ਨਾਲ ਮਿਲ ਕੇ ਜਦੋਂ ਕੋਈ ਆਪਣਾ ਅੱਗੇ ਵਿਧਾਨ ਸਭਾ ਦਾ ਸੈਸ਼ਨ ਵੀ ਹੋਣਾ, ਉੱਥੇ ਪੜਾਕਾ ਨਾ ਪੈ ਜੀ, ਕਿਉਂਕਿ ਜੇ ਫਰਜ ਕਰੋ ਉਹਦੇ ਲੋਇਲ ਜਿਹੜੇ ਹੈਗੇ ਆ ਵਜ਼ੀਰ, ਉਹਨਾਂ ਨੂੰ ਨਹੀਂ ਲਿਆ ਜਾਂਦਾ, ਤੇ 20 ਦੀ ਗਿਣਤੀ ਤਾਂ ਹੈਗੀ ਹੈ, ਤੇ ਬਾਕੀ ਜਿਹਨਾਂ ਨੂੰ ਹੋਰ ਉੱਠਦਾ ਬੁੱਲ ਡਿੱਗਣ ਦੀ ਆਸ ਆ, ਨਾ ਡਿੱਗੀ ਤੇ ਸਾਰਿਆਂ ਨੂੰ ਪਤਾ ਵੀ ਕਿੰਨਾ ਚਿਰ ਰਹਿ ਗਿਆ ਜੀ, ਤੇ ਫਿਰ ਬਦਲ ਵੀ ਖੁੱਲੇ ਪਏ ਹੈ, ਇਹ ਹੁਣ ਪਤਾ ਲੱਗ ਗਿਆ, ਇਹ ਕਾਂਗਰਸ ਦੇ MLA ਵੀ ਪਤਾ ਲੱਗ ਗਿਆ, ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਤਿਲਾਂ 'ਚ ਤੇਲ ਨਹੀਂ ਤੇ ਇੰਨੀ ਟਿੰਡੀ ਨਹੀਂ ਕਪਾਹ ਜੀ, ਜਿਹੜੀ ਲੀਡਰਸ਼ਿਪ ਹਾਲੇ ਮਤਲਬ ਤੁਸੀਂ ਆਪਣਾ ਜਿਹੜਾ ਹੈਗਾ ਮੁੱਖ ਮੰਤਰੀ ਹਟਾ ਤਾ, ਪਹਿਲਾਂ ਤਾਂ ਮੁੱਖ ਮੰਤਰੀ ਬਣਾਉਣ ਦੇ ਵਾਸਤੇ ਤੁਹਾਨੂੰ ਐਕਸਰਸਾਈਜ਼ ਲੱਗੀ, ਫਿਰ ਮੁੱਖ ਮੰਤਰੀ ਦਾ
ਕੱਲ ਤੁਸੀਂ ਬਣਾਉਨੇ ਹੋ ਮਿਸਟਰ ਪਟਵਾਲੀਆ ਨੂੰ ਐਡਵੋਕੇਟ ਜਨਰਲ, ਹਾਂਜੀ ਅੱਜ ਅੱਜ ਉਹਨੂੰ ਬਦਲ ਵੀ ਦਿੱਤਾ, ਬਦਲਤਾ ਉਹਦੀ ਵੀ ਇੱਕ ਕਹਾਣੀ ਆ ਰਹੀ ਹੈ ਨਾ ਸਾਹਮਣੇ, ਕਹਿੰਦੇ ਉਹਨਾਂ ਦੇ ਵੀ ਲਿੰਕ ਜਿਹੜੇ ਹੈ ਨਾ ਬੀਜੇਪੀ ਨਾਲ ਜੁੜਦੇ ਨਜ਼ਰ ਆਏ ਆ। ਚਲੋ ਉਹ ਆਪਾਂ ਮਗਰੋਂ ਕਰ ਲਾਂਗੇ, ਅੱਜ ਕਰਨ ਵਾਲੀ ਉਹ ਹੈ ਨਹੀਂ ਮੇਰੇ ਧਿਆਨ ਚ। ਉਹ ਪਟਵਾਲੀਆ ਬਦਲਤਾ, ਨਾਲ ਜਿਹੜੀ ਹੈਗੀ ਚੀਫ ਸੈਕਟਰੀ ਕੱਲ ਬਦਲਤੀ ਸੀ, ਤੇ ਹੁਣ ਜਿਹੜਾ ਚੀਫ ਸੈਕਟਰੀ ਦਾ ਘਰ ਵਾਲਾ ਬੀਜੇਪੀ ਅਜੇ ਤੱਕ ਉਹ ਨੀ ਬਦਲਿਆ ਗਿਆ, ਅੱਜ ਸ਼ੁੱਕਰਵਾਰ ਹੋ ਗਿਆ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਨੀ ਕਈ ਮੇਰੇ ਵਰਗੇ ਕੱਛਾਂ ਬਜਾਈ ਜਾਂਦੇ ਆ ਜੀ, ਤਬਦੀਲੀਆਂ ਬੜੀਆਂ ਕਰਦੀਆਂ। ਤਬਦੀਲੀ ਉਦੋਂ ਹੁੰਦੀ ਹੈ ਜਦੋਂ ਤੁਸੀਂ ਸਿਖਰਲੇ ਅਧਿਕਾਰੀਆਂ ਨੂੰ ਚੇਂਜ ਕਰਕੇ ਉੱਥੇ ਤੁਸੀਂ ਆਪਣੇ ਆਪਣੇ ਜਿਹੜੇ ਹੈਗੇ ਜਿਹੜੇ ਤੁਹਾਡੇ ਨਾਲ ਸਨੇਹ ਰੱਖਦੇ ਆ ਜਾਂ ਜਿਹੜੇ ਕੰਪੀਟੈਂਟ ਬੰਦੇ ਆ ਉਹਨਾਂ ਨਾਲੋਂ ਸਿਆਣੇ ਬੰਦੇ ਆ ਉਹਨਾਂ ਨਾਲੋਂ ਵੱਧ ਸਮਰੱਥ ਆ, ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਆਉਂਦੇ ਉਦੋਂ ਪਤਾ ਲੱਗਦਾ। ਏਦਾਂ ਉਹਨਾਂ ਵੀ ਕੋਈ ਕੁਛ ਕਰ ਲਿਆ ਤੇ ਤੁਰੇ ਜਾਂਦੇ ਨੇ। ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ, ਉੱਥੇ ਸਿੱਧੂ ਸਾਹਿਬ ਨੇ ਕਹਿ ਦਿੱਤਾ ਜੀ ਨਹੀਂ ਨਹੀਂ ਜੀ ਆਹ ਦੇਖੋ ਜੀ ਅਮਰਿੰਦਰ ਸਿੰਘ ਨੇ ਲਾਇਆ ਸੀ ਇੱਥੇ ਜੀ ਆਹ ਬੱਬੀ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ ਜੀ ਨੂੰ ਹਟਾ ਦਿਓ, ਕਹਿੰਦੇ ਲਿਆਓ ਹਟਾ ਦਿੰਦੇ ਆ, ਉੱਥੇ ਅਰਜ਼ੀ ਉੱਥੇ ਚਿੱਠੀ ਹੁਕਮ ਲਿਖ ਦਿੱਤਾ। ਫਿਰ ਉਹ ਕਹਿੰਦੇ ਜੀ ਉਹ ਤ੍ਰਿਪਤ ਰਜਿੰਦਰ ਬਾਜਵਾ ਦਾ ਬੰਦਾ ਵੀ ਹਟਾ ਤਾ ਸੀਗਾ ਜੀ, ਪ੍ਰਤਾਪ ਦਾ ਬੰਦਾ ਲਾ ਤਾ ਤੇ ਉਹਨੂੰ ਹਟਾ ਦਿਓ, ਕਹਿੰਦੇ ਇਹ ਵੀ ਹਟਾ ਦਿੰਦੇ। ਇਹ ਕੋਈ ਸਰਕਾਰਾਂ ਚੱਲਦੀਆਂ ਹੁੰਦੀਆਂ ਇਸ ਤਰ੍ਹਾਂ, ਸਰਕਾਰਾਂ ਚੱਲਣ ਵਾਲਾ ਕੋਈ ਨੀ, ਅਸਲ ਕਸੂਰ ਜਿਹੜਾ ਹੈਗਾ ਉਹ ਚੰਨੀ ਸਾਹਿਬ ਦਾ ਨੀ, ਨਾ ਉਹ ਜਿਹੜੇ ਨਾਲ ਡਿਪਟੀ ਮੁੱਖ ਮੰਤਰੀ ਲਾਏ ਆ ਉਹਨਾਂ ਦਾ, ਤੇ ਨਾ ਹੀ ਮੈਂ ਸਮਝਦਾ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦਾ ਹੈਂਡਲਿੰਗ ਦੇ ਵਿੱਚ ਜਿਹੜੀ ਹੈਗੀ ਹੈ ਗੜਬੜ ਹੋਈ ਆ, ਉਹ ਉਹਨਾਂ ਦੀ ਹਾਈ ਕਮਾਨ ਤੋਂ ਹੋਈ ਹੈ। ਤੇ ਮੈਨੂੰ ਤਾਂ ਇਹ ਲੱਗਦੀ ਹੈ ਜੀ ਵੀ ਨਾ ਤਾਂ ਉੱਥੇ ਕੋਈ ਹਾਈ ਹੈ ਤੇ ਨਾ ਹੀ ਉੱਥੇ ਕੋਈ ਕਮਾਨ ਹੈ, ਬਸ ਕੱਲੀ ਆ ਉਹ ਢਿੱਲਾ ਜਿਹਾ, ਜਿਵੇਂ ਤੂਤ ਵੀ ਆਪਾਂ ਬੰਨ ਲੈਂਦੇ ਹੁੰਦੇ ਸੀ ਨਾ ਪੁਰਾਣੇ ਸਮੇਂ, ਤੂਤ ਵੀ ਛੱਡੀ ਇੱਕ ਆਪਾਂ ਪਾਰਟੀ ਦੀ ਲੀਡ ਬਣ ਕੇ ਕਹਿੰਦੇ ਹੁੰਦੇ ਸੀ ਮੇਰੇ ਕੋਲੇ ਵੀ ਤੀਰ ਕਮਾਨ ਹੈਗੀ ਹੈ, ਬਸ ਬਸ ਉਹੀ ਜੀ ਕਮਾਨ ਹੈਗੀ ਆ ਵੀ ਜਿਹਨਾਂ ਨੂੰ ਇਹ ਨੀ ਪਤਾ ਸੀ ਕੀ ਕਰਨਾ ਕੀ ਨਹੀਂ ਕਰਨਾ ਜੀ। ਤੇ ਢਿੱਲੋਂ ਸਾਹਿਬ ਅਨਿਰੁੱਧ ਤਿਵਾੜੀ ਜਿਹੜੇ ਚੀਫ ਸਕੱਤਰ ਬਣਾਏ ਗਏ ਨੇ, ਇਹਨਾਂ ਦੇ ਕੀ ਇਤਿਹਾਸ ਹੈ ਜੀ, ਕੀ ਇਹਨਾਂ ਦਾ ਪਿਛੋਕੜ ਹੈ, ਅਤੇ ਇਹਨਾਂ ਦੇ ਬਣਨ ਦੇ ਨਾਲ ਮੀਆਂ ਬੀਬੀ ਕੀ ਲੱਗਦਾ ਕਿ ਪੰਜਾਬ ਦੀ ਜਿਹੜੇ CM ਸਾਹਿਬ ਉਹਨਾਂ ਨੇ ਆਪਦਾ ਜਿਵੇਂ ਕਿਹਾ ਜਾਂਦਾ ਸੀਗਾ ਜਦੋਂ ਵਿਨੀ ਮਹਾਜਨ ਨੂੰ ਲਾਇਆ ਗਿਆ ਸੀਗਾ ਅਤੇ ਉਹਨਾਂ ਦੇ ਘਰ ਵਾਲੇ DGP ਲਾਏ ਗਏ ਸੀ, ਤਾਂ ਕਹਿੰਦੇ ਸੀ ਦਿੱਲੀ ਦੀ ਸਰਕਾਰ ਦੀ ਗੱਲ ਚੱਲੀ, ਉਹਦੇ ਜ਼ਿਆਦਾ ਜਿਹੜਾ ਸੀਗਾ ਰੋਲ ਸੀਗਾ ਲਾਉਣ 'ਚ। ਨਹੀਂ ਚੱਲਿਆ ਤਾਂ ਹੁਣ ਵੀ ਦਿੱਲੀ ਵਾਲਾ ਜੀ, ਦਿੱਲੀ ਦੀ ਮਰਜ਼ੀ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੁੰਦੀ। ਉਦੋਂ ਦਿੱਲੀ 'ਚ ਕਹਿੰਦੇ ਸੀ BJP ਵਾਲੇ ਨੇ ਲਵਾਤਾ, ਜਿਹੜਾ ਮੋਸਟ ਪਾਵਰਫੁੱਲ ਫੈਮਿਲੀ ਹੈ ਉਹ ਮੰਨੀ ਗਈ ਹੈ, ਉਹ ਦੋਨੇ ਦਿਨਕਰ ਗੁਪਤਾ ਅਤੇ ਵਿਨੀ ਮਹਾਜਨ ਜੀ। ਪਰ ਨਾਲ ਇੱਕ ਇਹ ਕਿ ਜਿਹੜੀਆਂ ਸਿਮੀਲੇਰਿਟੀਜ਼ ਆਏ ਇਸੇ ਕੇਸ ਦੇ ਵਿੱਚ ਅਨੁਰਿਤ ਤਿਵਾੜੀ ਅਤੇ ਉਹਨਾਂ ਦੀ, ਵਿਨੀ ਮਹਾਜਨ ਦਾ ਹਸਬੈਂਡ ਜਿਹੜਾ ਹੈਗਾ ਮਿਸਟਰ ਦਿਨਕਰ ਗੁਪਤਾ ਜੀ, ਉਹ ਪਟਿਆਲਾ ਦਾ ਵਸਨੀਕ ਹੈ। ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਹੈਗਾ ਤੁਹਾਡਾ ਆਪਣਾ ਯਾਦਵਿੰਦਰਾ ਪਬਲਿਕ ਸਕੂਲ ਉਹਦਾ ਸਟੂਡੈਂਟ ਹੈ, ਉੱਥੇ ਉਹ ਬੰਦਾ ਪੜ੍ਹਦਾ ਰਿਹਾ। ਜਿਹੜੀ ਲੜਕੀ ਉਹਦੇ ਨਾਲ ਵਿਆਹੀ ਗਈ ਤਾਂ ਨੈਚੁਰਲੀ ਉਹ ਵੀ ਪਟਿਆਲੇ ਦੀ ਬਣ ਗਈ। ਹੁਣ ਜਿਹੜਾ ਆਪਣੇ ਤਿਵਾੜੀ ਸਾਹਿਬ ਨੂੰ ਲਾਇਆ ਗਿਆ ਅਨਿਰੁੱਧ ਤਿਵਾੜੀ ਹੋਰਾਂ ਨੂੰ ਜੀ ਜੀ, ਇਹ ਵੀ ਪਟਿਆਲੇ ਦੀ ਵਸਨੀਕ ਹੈ, ਬਾਹਰੋਂ ਨਹੀਂ ਆਏ। ਅੱਛਾ ਜੀ, ਦਾ ਫਰਕ ਇੰਨਾ ਕਹਿ ਕੇ ਹੁਣ ਲਵਾਉਣ ਵਾਲਾ ਸ਼ਾਇਦ ਨਵਜੋਤ ਸਿੰਘ ਸਿੱਧੂ ਹੈ ਜੀ, ਤੇ ਉਦੋਂ ਅਮਰਿੰਦਰ ਸਿੰਘ ਸੀਗਾ ਲਾਉਣ ਵਾਲਾ। ਪਰ ਇਹਦੇ ਬਾਵਜੂਦ ਵੀ ਚਲੋ ਲੱਗਣਾ ਤਾਂ ਅਫਸਰ ਤਾਂ ਪੰਜਾਬ ਚ ਹੀ ਲੱਗਣਗੇ, ਲੱਗਣਗੇ ਪਾਕਿਸਤਾਨ ਚ ਉਹਦਾ ਲੈਂਦੇ ਨੀ ਜਾਣੇ। ਲੇਕਿਨ ਅਨਿਰੁੱਧ ਤਿਵਾੜੀ ਹੋਰਾਂ ਦਾ ਜਿਹੜਾ ਹੈਗਾ ਅਕਸ ਬੜਾ ਸਾਫ ਜੀ, ਦੱਸਣ ਵਾਲੇ ਦੱਸਦੇ ਲੋਕ ਦੱਸਦੇ ਆ ਕਿ ਉਹਦੇ ਤੇ ਕਦੇ ਵੀ ਕੋਈ ਇਸ ਕਿਸਮ ਦਾ ਜਿਹੜਾ ਇਲਜ਼ਾਮ ਨੀ ਲੱਗਿਆ, ਜਿਹਨੂੰ ਆਪਾਂ ਕਹਿ ਦਈਏ ਕਿ ਕੋਈ ਭ੍ਰਿਸ਼ਟ ਕਰਨਾ ਕੀਤਾ ਜੀ ਜੀ, ਇਹ ਵੀ ਨਹੀਂ ਲੱਗਿਆ। ਤੇ ਜਿੱਥੋਂ ਤੱਕ ਕੰਪੀਟੈਂਸੀ ਦਾ ਸਵਾਲ ਹੈ, ਉਹਨਾਂ ਦੀ ਸਮਰੱਥਾ ਦਾ ਸਵਾਲ ਹੈ, ਸਮਰੱਥਾ ਦੇ ਮਾਮਲੇ ਦੇ ਵਿੱਚ ਵੀ ਠੀਕ ਹੈ, ਜਿਹੜੇ ਵੀ ਉਹ ਮਹਿਕਮੇ ਦੇ ਵਿੱਚ ਰਹੇ ਹੈ ਜੀ, ਉਹਨਾਂ ਸਾਰੇ ਮਹਿਕਮੇ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਕਾਰਗੁਜ਼ਾਰੀ ਚੰਗੀ ਹੈ। ਜੇ ਆਪਾਂ ਹੁਣ ਦੇਖੀਏ ਤਾਂ ਹੁਣ ਉਹ ਵਿੱਤ ਕਮਿਸ਼ਨਰ ਜਿਹੜੇ ਹੈ, ਵਿੱਤ ਕਮਿਸ਼ਨਰ ਲਾ ਲਓ ਜਾਂ ਵਿੱਤ ACS ਲਾ ਲਓ, ਉਹ ਖੇਤੀਬਾੜੀ ਦਾ ਡਿਪਾਰਟਮੈਂਟ ਦੇਖ ਰਹੇ ਸੀ ਜੀ। ਖੇਤੀਬਾੜੀ ਡਿਪਾਰਟਮੈਂਟ ਜਿਹੜਾ ਹੈਗਾ ਪੰਜਾਬ ਦੀ ਰੀੜ ਦੀ ਹੱਡੀ ਹੈ, ਬਿਲਕੁਲ ਬਿਲਕੁਲ, ਕਿਉਂਕਿ ਸਾਡਾ ਤਾਂ ਕਾਰੋਬਾਰ ਹੀ ਸਾਰਾ ਖੇਤੀ ਤੇ ਖੜੋਤਾ ਜੀ, ਅੱਜ ਸਾਡੇ ਕਿਸਾਨ ਬੈਠੇ ਆ ਸਰਹੱਦਾਂ ਤੇ, ਕਾਹਦੀ ਖਤਰ ਬੈਠੇ, ਉਹ ਵੀ ਖੇਤੀ ਨੂੰ ਬਚਾਉਣ ਵਾਸਤੇ ਬੈਠੇ, ਉਹਦੇ ਵੀ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਸੀ, ਤੇ ਹੁਣ ਵੀ ਉਹ ਵਿਭਾਗ ਦਾ ਚਾਰਜ ਉਹਨਾਂ ਦੇ ਕੋਲ ਹੀ ਰਹੂਗਾ ਜੀ। ਇਸੇ ਤਰ੍ਹਾਂ ਜੇ ਆਪਾਂ ਦੇਖੀਏ ਤਾਂ ਉਹ ਦੂਜਾ ਅਹਿਮ ਮਾਮਲਾ ਖਜ਼ਾਨੇ ਦਾ, ਪੰਜਾਬ ਦੇ ਖਜ਼ਾਨੇ ਦੀ ਹਾਲਤ ਕੀ ਹੈ ਤੁਸੀਂ ਦੇਖਿਆ ਹੋਣਾ, ਇੱਕ ਜਦੋਂ ਆ ਤਬਦੀਲੀ ਹੋਈ ਹੈ ਜੀ, ਮੁੱਖ ਮੰਤਰੀ ਹਟਾ ਤਾ ਤੇ ਨਵਾਂ ਮੁੱਖ ਮੰਤਰੀ ਮੰਨਦੇ, ਸੋਸ਼ਲ ਮੀਡੀਆ ਦੇ ਉੱਤੇ ਇੱਕ ਜੋਕ ਚੱਲਿਆ ਸੀ ਜੀ, ਸਰਦਾਰ ਮੰਤਰੀ ਸਿੰਘ ਬਾਦਲ ਦੀ ਫੋਟੋ ਲਾ ਕੇ ਕਹੀ ਜਾਂਦੇ ਸੀਗੇ, ਕਹਿੰਦੇ ਉਹ ਥੱਲੇ ਲਿਖਿਆ ਸੀ ਵੀ ਵਿੱਤ ਮੰਤਰੀ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਭਰਾਵੋ ਕਿਸੇ ਨੂੰ ਬੁਲਾ ਲਓ, ਪਰ ਖਜ਼ਾਨਾ ਖਾਲੀ, ਪਰ ਮੈਂ ਐਡਵਾਂਸ ਦੱਸ ਦਿੰਦਾ ਵੀ ਮੇਰਾ ਖਜ਼ਾਨਾ ਖਾਲੀ ਹੈ। ਖਜ਼ਾਨੇ ਖਾਲੀ ਨੂੰ ਚਲਾਉਣਾ ਅਫਸਰ ਵੱਲੋਂ ਇਹ ਕੋਈ ਨਿੱਕੀ ਗੱਲ ਨਹੀਂ ਹੁੰਦੀ ਜੀ, ਇਹ ਖਜ਼ਾਨੇ ਖਾਲੀ ਖਜ਼ਾਨੇ ਦਾ ਵੀ ਜਿਹੜਾ ਹੈਗਾ ਜੀ ਖਜ਼ਾਨਾ ਸਕੱਤਰ ਵੀ ਜਿਹੜੇ ਹੈ ਤਿਵਾੜੀ ਸਾਹਿਬ ਰਹੇ ਹੈ ਜੀ।
ਅੱਠ ਚੰਗਾ ਉਹਨਾਂ ਦਾ ਵਧੀਆ ਬੰਦੇ ਹੈ ਔਰ ਸਮਾਂ ਵੀ ਰਹਿੰਦਾ 1990 ਬੈਚ ਤੇ ਹੈਗੇ ਹੈ ਤੇ ਆਪਾਂ ਤਾਂ ਕੰਗਰੈਜੂਲੇਟ ਕਰਦੇ ਹਾਂ ਜੀ ਆਸ ਕਰਦੇ ਹਾਂ ਕਿ ਜਿਵੇਂ ਉਹਨਾਂ ਦਾ ਅਕਸ ਬਣਿਆ ਰਿਹਾ ਉਹ ਪੰਜਾਬੀਆਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਤੇ ਉਵੇਂ ਹੀ ਖੜੇ ਉੱਤਰ ਖਜ਼ਾਨਾ ਖਾਲੀ ਰਿਹਾ ਹੁਣ ਚੀਫ ਸੈਕਟਰੀ ਹੈ ਉਹਨਾਂ ਦੀ ਜ਼ਿੰਮੇਵਾਰੀ ਵੱਧ ਗਈ ਹੈ ਦਿਨ ਉਹਨਾਂ ਕੋਲ 90 ਹੈ 90 ਦਿਨਾਂ ਦੇ ਵਿੱਚ ਉਹਨਾਂ ਨੇ ਆਪਣੀ ਵੀ ਆਭਾ ਚਮਕਾਉਣੀ ਹੈ ਇਹ ਦੱਸਣਾ ਕਿ ਭਾਈ 90 ਦਿਨਾਂ ਚ ਅਸੀਂ ਕੁਛ ਕਰ ਸਕਦੇ ਹਾਂ ਉਹਨਾਂ ਨੇ ਆਪਦੀ ਜਿਹੜੀ ਆਪਦੇ ਪੋਲੀਟੀਕਲ ਬੌਸ ਹੈ ਪੰਜਾਬ ਸਰਕਾਰ ਵਾਲੇ ਹੈ ਇਹਨਾਂ ਦੀ ਵੀ ਆਭਾ ਚਮਕਾਉਣੀ ਹੈ ਇਸ ਵਾਸਤੇ ਜਿਹੜੀ ਆਪਾਂ ਤਾਂ ਇਹੀ ਦੁਆ ਕਰ ਸਕਦੇ ਹਾਂ ਕਿ ਉਹ ਕਾਮਯਾਬ ਹੋਣ ਜੀ ਜੀ ਤੇ ਪੈਗਾਸਸ ਕਾਂਡ ਦੇ ਵਿੱਚ ਕਹਿੰਦੇ ਨਵੀਂ ਡਿਵੈਲਪਮੈਂਟ ਹੋਣ ਜਾ ਰਹੀ ਹੈ ਜੀ ਕੀ ਡਿਵੈਲਪਮੈਂਟ ਹੋਣ ਜਾ ਰਹੀ ਹੈ ਨਹੀਂ ਜੀ ਡਿਵੈਲਪਮੈਂਟ ਤਾਂ ਅਸਲ ਦਾਨਿਆ ਜੀ ਸਭ ਪਿਛਲੀ ਪੇਸ਼ੀ ਤੇ ਦਿਸਦੀ ਸੀ ਅੱਛਾ ਜੀ ਕਿਉਂਕਿ ਪੈਗਾਸਸ ਕਾਂਡ ਨੂੰ ਲੈ ਕੇ ਕੁਝ ਬੁੱਧੀਜੀਵੀਆਂ ਨੇ ਕੁਝ ਪੱਤਰਕਾਰਾਂ ਨੇ ਕੁਝ ਜਿਹੜੇ ਅਸੀਂ ਕਹਿ ਸਕਦੇ ਹਾਂ ਮਨੁੱਖੀ ਅਧਿਕਾਰਾਂ ਨਾਲ ਜੁੜੇ ਹੋਏ ਲੋਕ ਉਹਨਾਂ ਨੇ ਪਟੀਸ਼ਨਾਂ ਪਾਈਆਂ ਹੋਈਆਂ ਅੱਛਾ ਜੀ ਉਹਨਾਂ ਨੇ ਕਿਹਾ ਕਿ ਇਸ ਜਿਹੜਾ ਹੈਗਾ ਇਹ ਜਿਹੜਾ ਪੈਗਾਸਸ ਸੋਫਟਵੇਅਰ ਹੈ ਇਹਦੇ ਜ਼ਰੀਏ ਕਿਹਾ ਤਾਂ ਹੈਗੀ ਹੈ ਕਿ ਇਹ ਅੱਤਵਾਦ ਦੇ ਖਿਲਾਫ ਲੜਾਈ ਲੜਨ ਵਾਲਾ ਇੱਕ ਹਥਿਆਰ ਹੈ ਜੀ ਲੇਕਿਨ ਇਸ ਹਥਿਆਰ ਦੀ ਵਰਤੋਂ ਜਿਹੜੀ ਹੈ ਭਾਰਤ ਦੇ ਵਿੱਚ ਘਰੇਲੂ ਮੋਰਚੇ ਤੇ ਹੋ ਰਹੀ ਹੈ ਜੀ ਇੱਥੇ ਜਿਹੜੇ ਸਿਆਸੀ ਵਿਰੋਧੀ ਹੈ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜਿਹੜੇ ਸੰਵਿਧਾਨਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਲੋਕ ਹੈ ਜਿਵੇਂ ਇਲੈਕਸ਼ਨ ਕਮਿਸ਼ਨ ਹੋ ਗਿਆ CBI ਹੋ ਗਈ ਅਦਾਲਤਾਂ ਹੋ ਗਈਆਂ ਜਿਹੜੇ ਇਹਨਾਂ ਦੇ ਮੁਖੀਏ ਇਹਨਾਂ ਦੇ ਮੁਖੀਆਂ ਤੇ ਵੀ ਨਿਗਰਾਨੀ ਕੀਤੀ ਜਾਂਦੀ ਹੈ ਤਾਂ ਕਿ ਲੋੜ ਮੁਤਾਬਕ ਉਹਨਾਂ ਦੀ ਬਾਂਹ ਮਰੋੜ ਕੇ ਉਹਨਾਂ ਦੀਆਂ ਕਮੀਆਂ ਪੇਸ਼ੀਆਂ ਲੱਭ ਕੇ ਆਪਣੇ ਮੁਤਾਬਕ ਤੋੜਿਆ ਜਾ ਸਕੇ ਕੰਮ ਕਰਵਾਏ ਜਾ ਸਕਣ ਦੂਜੀ ਗੱਲ ਵੀ ਆਪੋਜੀਸ਼ਨ ਦੇ ਲੀਡਰਾਂ ਦੀ ਵੀ ਜਸੂਸੀ ਕੀਤੀ ਜਾਵੇ ਉਹ ਕੀ ਕਰਦੇ ਆ ਕੀ ਬੋਲਦੇ ਆ ਕੀ ਚੱਲਦੇ ਆ ਕਦੋਂ ਨਹਾਉਂਦੇ ਧੋਂਦੇ ਆ ਉਹਨਾਂ ਦੀ ਪ੍ਰਾਈਵੇਟ ਲਾਈਫ ਕਿਹੋ ਜੀ ਹੈ ਕਿਉਂਕਿ ਉਹ ਜਿਹੜਾ ਹੈਗਾ ਸੋਫਟਵੇਅਰ ਉਹ ਸੋਫਟਵੇਅਰ ਦੇ ਨਾਲ ਤੁਹਾਡੀ ਤਸਵੀਰ ਵੀ ਆਉਣੀ ਹੈ ਤੇ ਤੁਸੀਂ ਜੋ ਕੰਮ ਕਰਦੇ ਆ ਤੁਹਾਡੀ ਵੀਡੀਓਗ੍ਰਾਫੀ ਵੀ ਹੋਣੀ ਬਿਲਕੁਲ ਜੀ ਸਭ ਕੁਛ ਹੋ ਜਾਣਾ ਸੀ ਤੇ ਇਸੇ ਤਰ੍ਹਾਂ ਫਿਰ ਜਿਹੜਾ ਰਹਿੰਦਾ ਸੀ ਚੌਥਾ ਥੰਮ ਜਿਹੜਾ ਡੈਮੋਕ੍ਰੇਸੀ ਦਾ ਪੱਤਰਕਾਰ ਤੇ ਉਹਨਾਂ ਨੂੰ ਵੀ ਲਾਇਆ ਹੋਇਆ ਇਹ ਜਿਹੜੀ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਸੀਗੀ ਵੱਖ ਵੱਖ ਅਖਬਾਰਾਂ ਦੀ ਉਹਨਾਂ ਨੇ ਇਹਦੀ ਪੜਤਾਲ ਕੀਤੀ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਭਾਰਤ ਦੇ ਵਿੱਚ 300 ਬੰਦੇ ਨਿਗਰਾਨੀ ਹੈ ਅੱਛਾ ਜੀ ਉਹ ਨਿਗਰਾਨੀ ਇਸ ਲਈ ਬੰਦਿਆਂ ਨੇ ਫਿਰ ਜਿਹੜੀਆਂ ਪਟੀਸ਼ਨਾਂ ਦਾਇਰ ਕਰਤੀਆਂ ਜਦੋਂ ਪਟੀਸ਼ਨਾਂ ਦਾਇਰ ਕਰਤੀਆਂ ਮਾਨਯੋਗ ਸੁਪਰੀਮ ਕੋਰਟ ਚਲੀਆਂ ਗਈਆਂ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਤਾਂ ਭਾਰਤ ਸਰਕਾਰ ਨੂੰ ਨੋਟਿਸ ਨਹੀਂ ਸੀ ਕੀਤਾ ਕਿ ਅਸੀਂ ਤੁਸੀਂ ਦੱਸੋ ਕੁਛ ਕਹਿਣਾ ਚਾਹੁੰਦੇ ਹੋ ਜਦੋਂ ਇਹਨਾਂ ਨੇ ਠੀਕ ਤਰੀਕੇ ਨਾਲ ਨਾ ਕਿਹਾ ਤਾਂ ਉਹਨਾਂ ਨੇ ਨੋਟਿਸ ਜਾਰੀ ਕਰਤਾ ਵੀ ਭਾਈ ਤੁਸੀਂ ਜਵਾਬ ਦਿਓ ਜਵਾਬ ਦੇ ਵਿੱਚ ਜਿਹੜੇ ਹੈਗੇ ਸਰਕਾਰ ਨੇ ਪਹਿਲਾਂ ਇੱਕ ਦੋ ਵਾਰੀ ਟਾਈਮ ਮੰਗਿਆ ਜੇ ਅਸੀਂ ਜਵਾਬ ਦੇਵਾਂਗੇ ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜਾ ਹੈਗਾ ਡਿਟੇਲ ਐਫੀਡੈਵਿਟ ਦਿਓ ਵਿਸਥਾਰਤ ਹਲਫਨਾਮਾ ਜੀ ਜੀ ਤੇ ਉਦੋਂ ਫਿਰ ਸਾਡੇ ਜਿਹੜੇ ਹੈਗੇ ਸੋਲਿਸਿਟਰ ਜਨਰਲ ਉਹਨਾਂ ਨੇ ਆ ਕੇ ਮਹਿਤਾ ਸਾਹਿਬ ਨੇ ਕਹਿਤਾ ਜੀ ਅਸੀਂ ਕੋਈ ਜਿਹੜਾ ਹੈਗਾ ਵਿਸਥਾਰਤ ਹਲਫੀਆ ਬਿਆਨ ਨਹੀਂ ਦੇਣਾ ਜੀ ਕਾਰਨ ਇਹ ਹੈ ਕਿ ਇਹਦੇ ਨਾਲ ਜਿਹੜੀ ਹੈ ਦੇਸ਼ ਦੀ ਏਕਤਾ ਅਖੰਡਤਾ ਦੇਸ਼ ਦੀ ਸਿਕਿਉਰਿਟੀ ਨੈਸ਼ਨਲ ਸਿਕਿਉਰਿਟੀ ਜੁੜੀ ਹੋਈ ਹੈ ਜੀ ਮਾਨਯੋਗ ਅਦਾਲਤ ਨੇ ਫਿਰ ਕਿਹਾ ਕੋਈ ਐਸੀ ਗੱਲ ਨਹੀਂ ਜੇ ਨੈਸ਼ਨਲ ਸਿਕਿਉਰਿਟੀ ਜੁੜੀ ਹੋਈ ਹੈ ਤੁਸੀਂ ਨੈਸ਼ਨਲ ਸਿਕਿਉਰਿਟੀ ਵਾਲਾ ਜਿਹੜਾ ਮੁੱਦਾ ਉਹਨੂੰ ਲੁਕੋ ਲਓ ਨਾ ਅਸੀਂ ਤੁਹਾਨੂੰ ਪੁੱਛਦੇ ਹਾਂ ਤੇ ਨਾ ਤੁਸੀਂ ਸਾਨੂੰ ਦੱਸੋ ਜੀ ਉਸ ਚੀਜ਼ ਨੂੰ ਪਾਸੇ ਲੁਕੋ ਕੇ ਜਿਹਨਾਂ ਬੰਨੇ ਦੀਆਂ ਪਟੀਸ਼ਨਾਂ ਇਹ ਦੱਸੋ ਜਿਹੜਾ ਵੀ ਇਹਨਾਂ ਦੀ ਜਸੂਸੀ ਕੀਤੀ ਹੈ ਕਿ ਨਹੀਂ ਕੀਤੀ ਉਹ ਕਹਿੰਦੇ ਜੀ ਅਸੀਂ ਦੱਸਣਾ ਹੀ ਕੁਛ ਨਹੀਂ ਇਹਦਾ ਮਤਲਬ ਹੈ ਕਿ ਉਹ ਡਰ ਰਹੇ ਹੈ ਇਸ ਗੱਲ ਦੇ ਉੱਤੇ ਕਿ ਜੇ ਅਸੀਂ ਦੱਸ ਦਾਂਗੇ ਨਹੀਂ ਕੀਤੀ ਤਾਂ ਇੱਕ ਦੇ ਸਾਫ ਤਰ੍ਹਾਂ ਜੇ ਵੀ ਕੀਤੀ ਹੈ ਨਾਲ ਫਿਰ ਤੁਸ਼ਾਰ ਮਹਿਤਾ ਸਾਹਿਬ ਨੇ ਕਹਿਤਾ ਵੀ ਜਨਾਬ ਤੁਸੀਂ ਛੱਡੋ ਜੁਡੀਸ਼ਰੀ ਦਾ ਕੰਮ ਨਹੀਂ ਅਸੀਂ ਇੱਕ ਮਾਹਰਾਂ ਦੀ ਕਮੇਟੀ ਬਣਾ ਦਾਂਗੇ ਤੇ ਉਹ ਕਮੇਟੀ ਪੜਤਾਲ ਕਰੂਗੀ ਇਸ ਗੱਲ ਦੇ ਉੱਤੇ ਵੀ ਇਤਰਾਜ਼ ਉੱਠੇ ਵੀ ਮਾਹਰਾਂ ਦੀ ਕਮੇਟੀ ਤਾਂ ਫਿਰ ਆਪਦੇ ਦੀ ਬਣਾਉਣਗੀ ਜੀ ਮਾਨਯੋਗ ਅਦਾਲਤ ਨੇ ਕਹਿਤਾ ਸੀ ਕਿ ਅਸੀਂ 2-3 ਦਿਨਾਂ ਉਡੀਕਾਂਗੇ ਤੇ 2-3 ਦਿਨਾਂ ਤੋਂ ਬਾਅਦ ਫਿਰ ਅਸੀਂ ਕੋਈ ਆਰਡਰ ਪਾਸ ਕਰਾਂਗੇ ਔਰ ਉਹਨਾਂ ਨੇ ਇਸ਼ਾਰਾ ਦਿੱਤਾ ਸੀ ਕਿ ਫਿਰ ਅਸੀਂ ਕੁਛ ਹੋਰ ਕਰਾਂਗੇ ਜੀ ਕੱਲ ਪੇਸ਼ੀ ਨਹੀਂ ਸੀ ਤੇ ਕੋਈ ਸੀਨੀਅਰ ਪਿਛਲੇ ਦਿਨਾਂ ਚ ਤੁਹਾਨੂੰ ਪਤਾ ਵੀ ਕੋਰੋਨਾ ਵਾਇਰਸ ਜਾਂ ਕੋਰੋਨਾ ਦੀ ਵਜ੍ਹਾ ਕਾਰਨ ਅਦਾਲਤਾਂ ਦੇ ਵਿੱਚ ਜਿਹੜਾ ਹੈਗਾ ਫਿਜ਼ੀਕਲ ਅਪੀਅਰੈਂਸ ਨਹੀਂ ਹੁੰਦੀ ਵਕੀਲ ਸਾਹਿਬਾਨ ਤੇ ਦੂਜੇ ਲੋਕ ਜਿਹੜੇ ਹੈਗੇ ਆ ਉਹ ਆਪਣਾ ਡਿਜੀਟਲ ਸਿਸਟਮ ਦੇ ਰਾਹੀਂ ਅਪੀਅਰ ਹੁੰਦੀ ਹੈ ਉਹ ਬੰਦੇ ਉਦੋਂ ਜਿਹੜੇ ਹਰ ਇੱਕ ਵਕੀਲ ਰੋਜ਼ਦਾ ਪੇਸ਼ ਨਹੀਂ ਹੁੰਦਾ ਜਿਹਦਾ ਕੇਸ ਲੱਗਿਆ ਹੁੰਦਾ ਉਹੀ ਪੇਸ਼ ਹੁੰਦਾ ਕਪਲ ਸਿੱਬਲ ਸਾਹਿਬ ਹੋਏ ਜਿਹੜੇ ਮਤਲਬ ਕੁਝ ਸ਼ਖਸੀਅਤਾਂ ਦੇ ਵਕੀਲ ਆ ਉਹ ਪਿਛਲੇ ਦਿਨਾਂ ਤੋਂ ਅਪੀਅਰ ਨਹੀਂ ਹੋਏ ਸੀ ਕੋਰਟ ਤੇ ਉਹਨਾਂ ਦੇ ਰੁਤਬੇ ਦਾ ਕੋਈ ਹੋਰ ਵਕੀਲ ਸਾਹਿਬ ਗਿਆ ਸੀ ਤੇ ਉਹਨੂੰ ਕੱਲ ਫਿਰ ਕਹਿ ਦਿੱਤਾ ਜਸਟਿਸ ਰਮਣਾ ਸਾਹਿਬ ਨੇ ਜੀ ਵੀ ਕਪਲ ਸਾਹਿਬ ਕਈ ਦਿਨਾਂ ਤੋਂ ਮੈਨੂੰ ਦਿਸੇ ਨਹੀਂ ਗਏ ਆਏ ਨਹੀਂ ਉਹ ਸਕਰੀਨ ਦੇ ਉੱਤੇ ਉਹਨਾਂ ਨੂੰ ਤਾਂ ਮੈਂ ਹੁਣ ਕਿਵੇਂ ਕੰਟੈਕਟ ਕਰਾਂ ਤੇ ਮੈਂ ਤੁਹਾਨੂੰ ਦੱਸਦਾ ਮੈਸੇਜ ਲਾ ਦਿਓ ਕਿ ਅਗਲੇ ਦਿਨਾਂ ਦੇ ਵਿੱਚ ਅਸੀਂ ਇੱਕ ਆਰਡਰ ਵੀ ਪਾਸ ਕਰ ਰਹੇ ਹਾਂ ਤੇ ਕਮੇਟੀ ਦਾ ਵੀ ਗਠਨ ਕਰ ਰਹੇ ਹਾਂ ਜੀ
ਔਰ ਇਹ ਕਮੇਟੀ ਜਿਹੜੇ ਐਕਸਪਰਟ ਹੋਣਗੇ ਇਸ ਵਿਸ਼ੇ ਦੇ ਉਹ ਹੋਣਗੇ ਤੇ ਉਹਨਾਂ ਨੇ ਕਿਹਾ ਵੀ ਥੋੜ੍ਹਾ ਜਿਹਾ ਸਾਨੂੰ ਇਸ ਕਰਕੇ ਥੋੜ੍ਹੀ ਦੇਰੀ ਹੋ ਗਈ ਕਿਉਂਕਿ ਜਿਹੜੇ ਐਕਸਪਰਟ ਹੈ ਕੁਛ ਐਕਸਪਰਟ ਹੈ ਜਿਹੜੇ ਉਹਨਾਂ ਨੇ ਨਿੱਜੀ ਕਾਰਨਾਂ ਕਰਕੇ ਸਭ ਇਸ ਕਮੇਟੀ ਦਾ ਭਾਗ ਬਣਨ ਤੋਂ ਇਨਕਾਰ ਕਰਤਾ ਹੁਣ ਇੱਥੇ ਫਿਰ ਲਾਨਿਆਂ ਦੀ ਸਭ ਸਵਾਲ ਖੜਾ ਹੁੰਦਾ ਹੈ ਕਿ ਜੇ ਅਦਾਲਤ ਉਹਨਾਂ ਨਾਲ ਤਾਲਮੇਲ ਕਰਨੀ ਸੀ ਤੇ ਫਿਰ ਸਰਕਾਰ ਨੂੰ ਪਤਾ ਲੱਗਦਾ ਉਹ ਕਿਹਦੇ ਨਾਲ ਤਾਲਮੇਲ ਕੀਤਾ ਜਾ ਰਿਹਾ ਪ੍ਰੈਸ਼ਰ ਫਿਰ ਉਹਨਾਂ ਤੇ ਵੀ ਪਿਆ ਹੋਊਗਾ ਜੀ ਮੈਂ ਇਲਜ਼ਾਮ ਤਾਂ ਨਹੀਂ ਲਾਉਂਦਾ ਲੇਕਿਨ ਮੈਂ ਸ਼ੱਕ ਪ੍ਰਗਟ ਕਰ ਸਕਦਾ ਕਿ ਕਿਤੇ ਪੈਗਾਸਸ ਹਜੇ ਤਾਂ ਨਹੀਂ ਕੰਮ ਕਰੀ ਜਾਂਦਾ ਅਦਾਲਤਾਂ 'ਚ ਵੀ ਕੰਮ ਕਰੀ ਜਾਂਦਾ ਹੋਊ ਕੋਈ ਪਤਾ ਨਹੀਂ ਇਹ ਨਹੀਂ ਵੀ ਦੱਸੋ ਜੀ ਕਿਹਦੇ ਨਾਲ ਕਰਦੇ ਹਾਂ ਤੇ ਜੇ ਉਹ ਅਗਲੇ ਕਹਿੰਦੇ ਆ ਜੀ ਨਾ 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 ਸਾਨੂੰ ਨਾ ਇਸ ਕੰਮ ਦੇ ਵਿੱਚ ਪਾਓ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਫਿਰ ਡਰ ਲੱਗਦਾ ਵੀ ਸਾਡੇ ਨਾਲ ਨਾ ਹੋਵੇ ਜਿਹੜੀ ਦੂਜਿਆਂ ਨਾਲ ਹੁੰਦੀ ਹੈ ਤੇ ਉਹ ਕਮੇਟੀ ਦਾ ਹਿੱਸਾ ਬਣਨ ਨੂੰ ਤਿਆਰ ਨਹੀਂ ਪਰ ਗੱਲ ਇਹ ਹੈ ਕਿ ਜਿਹੜੀ ਇਸ ਵੇਲੇ ਜੁਡੀਸ਼ਰੀ ਦੀ ਅਪਰੋਚ ਹੈ ਉਹ ਅਪਰੋਚ ਬੜੀ ਪੋਜ਼ਿਟਿਵ ਹੈ ਜੇ ਰਮਨਾ ਸਾਹਿਬ ਨੇ ਗੱਲ ਕਹੀ ਤਾਂ ਮੇਰਾ ਖਿਆਲ ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀ ਬਣੂਗੀ ਤੇ ਜਿਹੜੀ ਹਕੀਕਤ ਹੈ ਉਹ ਭਾਰਤ ਦੇ ਲੋਕਾਂ ਦੇ ਸਾਹਮਣੇ ਆ ਜੂਗੀ ਸੋ ਬਹੁਤ ਬਹੁਤ ਸ਼ੁਕਰੀਆ ਟਿਲੋ ਸਾਹਿਬ ਮਿਹਰਬਾਨੀ ਸੋ ਰੇਡੀਓ ਪੰਜਾਬ ਟੂਡੇ ਦੇ ਪ੍ਰੋਗਰਾਮ ਬਾਦਸਤੂਰ ਇਸੇ ਤਰ੍ਹਾਂ ਜਾਰੀ ਰਹਿਣਗੇ ਤੇ ਇੱਕ ਬ੍ਰੇਕ ਲੈਂਦੇ ਹਾਂ ਜੀ ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ ਰੇਡੀਓ ਪੰਜਾਬ ਟੂਡੇ